जस टीवी देख रहे हो तुसीं, मैं केपी सिंह टू द पॉइंट विद तुहाडा सब दा स्वागत करदा। करोना फैल रहा तो किसान इसकी बहुत वड्डी वजह है, ये मैं नहीं कह रहा, यह हरियाणा के मुख्यमंत्री मनोहर लाल खट्टर कह रहे हैं। प्रधानमंत्री नरेंद्र मोदी कह रहे हैं कि पिंडां तक करोना फैल रहा तो सानू चकन्ने होण की जरूरत है। किसान कह रहे हैं बहाना ना बनाओ, जे तुहानू इन्नी फिक्र है तो खेती कानून रद्द कर दो तो सानू घर भेज दो, असीं तैयार बैठे हाँ। इस पूरे मुद्दे पर सियासत भी हो रही है ते असी को सवाल पूछांगे कि किसानां ने फैलाया करोना। पहला सुन लीए प्रधानमंत्री साहब की कह रहे हैं, मुख्यमंत्री की कह रहे हैं, ते विरोधी धिर कांग्रेस की कह रही है कि कम से कम इस आंदोलन के माध्यम से ये जो बीमारी आ गई, घातक बीमारी है, इसका फैलाव ना हो, एक बार ही धरने समाप्त करने चाहिए। कोरोना समाप्ति के बाद फिर उनको धरने लगाने होंगे तो कोई नहीं रोकने वाला है, लेकिन वही चीज़ आज हमको सामने आई है कि उन धरनों के कारण से ये जो फैलाव हुआ है बहुत जगह पर, बहुत गाँव में तो हॉटस्पॉट बने इसी कारण से कि वहाँ के लोग लगातार धरनों में आ रहे हैं, जा रहे हैं, इसके कारण से ये कठिनाई आई है। मैं देश के सभी किसानों को, गांव में रहने वाली सभी भाई बहनों को कोरोना से फिर सतर्क करना चाहता हूं। ये संक्रमण अभी गांव में भी तेजी से पहुंच रहा है। देश की हर सरकार इससे निपटने के लिए हर संभव प्रयास कर रही है। इसमें गांव के लोगों की जागरूकता, हमारी पंचायती राज से जुड़े जो भी व्यवस्थाएं हैं उनका सहयोग, उनकी भागीदारी उतनी ही आवश्यक है। दुष्यंत चौटाला और मनोहर लाल खट्टर जी किसानों, मजदूरों, आड़तियों के दुश्मन हैं, इसीलिए लोगों ने उनका नाम दुष्यंत का दुष और मनोहर का मन दुश्मन बना रखा है, ये वास्तविकता है। फेल आप हैं, नाकामयाब आप हैं, निकम्मी सरकार आपकी है, नाकारा सरकार आपकी है, नालायकी आपकी सरकार की है और दोषी किसान, मजदूर और आड़ती है। ये दूसरों पर इल्जाम मढ़ना मोदी जी, खट्टर साहब और दुष्यंत चौटाला का चाल चेहरा और चरित्र बन गया है। बड़ा सवाल इस डिबेट के विच असीं ये पुछां कि किसानों की वजह करके फैल रही करोना खिलाफ सरकार को एक्शन प्लान की है। सरकार कह रही है किसानों की वजह करके करोना फैल रहा तो सरकार का एक्शन प्लान की है, इस सवाल असीं पुछांगे। मेहमान साडा मौजूद है, उन्होंने तारुफ करा रहा, उस तो बाद डिबेट शुरू कर दें। हरनेक सिंह मैम बीके यू डकौंदा के वड्डे आगू ने, हरनेक सिंह जी तुहाडा बहुत स्वागत है। कुलदीप सिंह धालीवाल भारतीय जनता पार्टी के स्पोक्सपर्सन है तो किसान मोर्चे नाल जुड़े हुए हैं, सूबे के सकत्तर ने। धालीवाल साहब तुहाडा बहुत स्वागत है। राणा बलजीत सिंह चहल कांग्रेस स्पोक्सपर्सन है, राणा चहल तुहाडा बहुत स्वागत है। अहबाब सिंह गरेवाल आम आदमी पार्टी स्पोक्सपर्सन है, अहबाब गरेवाल तुहाडा बहुत स्वागत है। सब तो पहला सवाल धालीवाल साहब तुहानू कुछ करना चाहुंदा मैं। धालीवाल साहब सर, जिहड़े खेत्र विच तुसीं बैठे हो, अक्सर तुसीं आस पास खेत्रां विच घूमते रहिंदे हो सर, तुहाडे आस पास हॉटस्पॉट, कंटेनमेंट जोन, माइक्रो कंटेनमेंट जोन कोई हैगे है धालीवाल साहब? बिल्कुल बिल्कुल, देखो कंटेनमेंट जोन सरकार वार वार बनाउंदी है, टुट जांदे है, जिथों खतरा घट जांदा है उदों बाद दूजे कंटेनमेंट जोन चला जांदा है। और एक कोरोना का खतरा जिहड़ा हैगा वह हुण शहरां तों तुरदा तुरदा पिंडां वल नूं आ गया। धालीवाल साहब जिथे कंटेनमेंट जोन बन जाता है, धालीवाल साहब हाँ गल पूरी कर लियो सर, तुहानू पूरा मौका मिलेगा, जिथे कंटेनमेंट जोन बन जाता है, हॉटस्पॉट बन जाते हैं, कि वह पिंडां नूं जां शहरां दे उन्हां इलाकिआं नूं तुसीं पट दिंदे हो सर उत्थों? पर पिंडां दे विच हजे मैं नहीं देखे, मेरे नोटिस नहीं आए, हो सकदा सेहत विभाग दे होण पर मेरे पिंड च है नहीं। ठीक ठीक है सर, तुहानूं इह पता है किसानां ने उत्थे पिंड वसा लिया?
ਉਹਨਾਂ ਨੂੰ ਤੁਸੀਂ ਪੈਂਪਰਸ ਆਇਆ ਤਾਂ ਨਹੀਂ ਕਹਿ ਸਕਦੇ, ਪਰ ਇਹ ਜ਼ਰੂਰ ਹੈ ਵੀ ਠੀਕ ਹੈ ਆਰਜੀ ਆਪਦੇ ਜਿਹੜਾ ਵੀ ਹੈਗਾ ਪ੍ਰਬੰਧ ਹੈ ਉਹ ਕਰਕੇ ਜਿਹੜਾ ਕਿਸਾਨ ਭਰਾ ਸਾਡੇ ਪ੍ਰੋਟੈਸਟ ਕਰ ਰਹੇ ਆ ਔਰ ਉਸ ਅੰਦੋਲਨ ਨੂੰ ਸਾਡੀ ਜਿਹੜੀ ਪਾਰਟੀ ਉਹ ਪਵਿੱਤਰ ਅੰਦੋਲਨ ਦੇ ਤੌਰ ਤੇ ਮੰਨਦੀ ਹੈ। ਅੱਛਾ, ਮੈਂ ਵਾਪਸ ਆਊਂਗਾ ਧਾਰੀਵਾਲ ਸਾਹਿਬ। ਹਰਨੇਕ ਸਿੰਘ ਮਹਿਮਾ ਸਰ, ਕਰੋਨਾ ਪਿੰਡਾਂ ਤੱਕ ਪਹੁੰਚ ਗਿਆ ਹੈ, ਤੁਹਾਡੀ ਆਵਾਜਾਈ ਕਰਕੇ ਸਰ ਸਪਰੈਡ ਹੋ ਰਿਹਾ ਹੈ, ਤੁਸੀਂ ਸਰ ਕਿਉਂ ਨਹੀਂ ਮੰਨਦੇ ਗੱਲ? ਹਰਨੇਕ ਸਿੰਘ ਜੀ, ਇੰਨੀ ਜਿੱਦ ਕਿਉਂ ਹੈ? ਦੇਖੋ ਜੀ, ਸਾਰਿਆਂ ਤੋਂ ਪਹਿਲੀ ਤਾਂ ਗੱਲ ਇਹ ਆ, ਜਿਹੜਾ ਕਰੋਨਾ ਬਾਰੇ ਗੱਲ ਤੋਂ ਪਹਿਲਾਂ ਮੈਨੂੰ ਇੱਕ ਗੱਲ ਲੱਗਦੀ ਏ ਕਿ ਅਸੀਂ ਬਚਪਨ ਤੋਂ ਲੈ ਕੇ ਸ਼ਬਦ ਵਰਤਦੇ ਆ ਰਹੇ ਯਾਰ, ਬੜਾ ਬੇਸ਼ਰਮ ਬੰਦਾ ਹੈ, ਇਹਨੂੰ ਸ਼ਰਮ ਨਹੀਂ ਹੈਗੀ। ਉਹ ਪਰ ਵਾਹ ਨਾ, ਜਿਹੜਾ ਕਦੇ ਵਾਹ ਤਾਂ ਪੈਂਦਾ ਸੀ ਪਰ ਇਸ ਹੱਦ ਤੱਕ ਨਹੀਂ ਕਦੇ ਪਿਆ ਜਿੰਨਾ ਹੁਣ ਬੀਜੇਪੀ ਦੀ ਵੇਖ ਕੇ ਪ੍ਰੈਕਟਿਸ ਲੱਗਦਾ ਏ ਕਿ ਯਾਰ ਸਮਝ ਹੀ ਅੱਜ ਆਇਆ ਕਿ ਬੇਸ਼ਰਮ ਕਿਹਨੂੰ ਕਹਿੰਦੇ ਸੀ। ਅਸੀਂ ਵਾਰ ਵਾਰ ਇਹ ਗੱਲ ਕਹਿ ਰਹੇ ਹਾਂ, ਅਸੀਂ 4.5 ਲੱਖ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਹਾਂ, ਜਿਹੜੇ ਕਿਸਾਨ ਪੰਜਾਬ ਚੋਂ ਗਏ ਤੇ ਵਾਪਸ ਆਏ ਉਹਨਾਂ ਦੀ ਗਿਣਤੀ ਟੋਟਲ 50 ਲੱਖ ਦੇ ਕਰੀਬ ਆਉਂਦੀ ਏ, ਜਿਹੜੇ ਕੋਈ ਹਫਤਾ ਰਹੇ ਕੋਈ 15 ਦਿਨ ਰਹੇ, 50 ਲੱਖ ਦੀ ਬਣਦੀ ਏ। ਸਾਨੂੰ 50 ਲੱਖ ਦੇ ਵਿੱਚੋਂ ਇੱਕ ਵੀ ਕੋਈ ਮੌਤ ਐਸੀ ਦਿਖਾ ਦਿਓ ਕਿ ਕਿਸੇ ਨੌਜਵਾਨ ਦੀ, ਕਿਸੇ ਤੰਦਰੁਸਤ ਬੰਦੇ ਦੀ ਕਰੋਨਾ ਕਰਕੇ ਮੌਤ ਹੋਈ, ਇੱਕ ਵੀ ਦਿਖਾ ਦਿਓ। ਕਿੱਥੇ ਆ ਫਿਰ ਉਹ ਕਰੋਨਾ? ਕੀ ਕਰੋਨਾ ਉਹ ਬੀਜੇਪੀ ਦਾ ਆਗਿਆਕਾਰ ਇਹਨਾਂ ਕਿ ਜਿੱਥੇ ਭੇਜਦੇ ਨੇ, ਜਿਹਦੇ ਕੋਲ ਭੇਜਦੇ ਨੇ ਉਹਦੇ ਕੋਲ ਹੀ ਜਾਂਦਾ, ਹੋਰ ਕਿਤੇ ਨਹੀਂ ਜਾਂਦਾ? ਹਰਨੇਕ ਸਿੰਘ ਜੀ, ਵੈਸੇ ਤੁਹਾਨੂੰ ਮੇਰਾ ਸਵਾਲ ਇਹ ਬੜਾ ਗਲਤ ਲੱਗੂਗਾ ਸਰ, ਟਿੱਕਰੀ ਬਾਰਡਰ 'ਤੇ ਸਰ ਜਿਹੜੀ ਕੁੜੀ ਮਰੀ ਹੈ ਉਹ ਕਰੋਨਾ ਕਰਕੇ ਮਰੀ ਹੈ ਅਤੇ ਬੀਜੇਪੀ ਇਹ ਕਹਿੰਦੀ ਹੈ ਕਿ ਉਹਨੂੰ ਕਰੋਨਾ ਸੀਗਾ, ਤੁਸੀਂ ਮੰਨਦੇ ਕਿਉਂ ਨਹੀਂ? ਅਸੀਂ ਮੰਨ ਲੈਂਦੇ ਹਾਂ ਜੀ। ਹਾਂ, ਪਰ ਜਿੱਥੇ 450 ਮੌਤਾਂ 'ਚੋਂ ਇੱਕ ਕੁੜੀ ਦੀ ਮੌਤ ਹੁੰਦੀ ਏ ਕਰੋਨਾ ਕਰਕੇ, ਮੈਂ ਕਹਿੰਦਾ ਜੇ 50 ਲੱਖ ਲੋਕਾਂ 'ਚੋਂ ਰੇਸ਼ੋ ਕੱਢ ਵੀ ਲਓ ਇੱਕ, ਤਾਂ ਕੀ ਮੌਤ ਹੈ ਫਿਰ ਉਹ? ਕੀ ਫਿਰ ਉਸ ਬਿਮਾਰੀ ਨੂੰ ਕੀ ਸਮਝਿਆ ਜਾਏ ਜਿੱਥੇ 50 ਲੱਖ ਲੋਕ ਇੱਕ ਦੂਜੇ ਨਾਲ ਮਿਲਦੇ ਨੇ? ਮੈਂ ਕਹਿੰਦਾ ਬੀਜੇਪੀ ਉੱਥੇ ਆ ਕੇ ਵੇਖਣ ਕਿ ਉੱਥੇ ਲੋਕ ਰਹਿੰਦੇ ਕਿਸ ਤਰ੍ਹਾਂ ਨੇ। ਜੇਕਰ ਕਰੋਨਾ ਨਾਂ ਦੀ ਬਿਮਾਰੀ ਸੱਚਮੁੱਚ ਇੰਨੀ ਭਿਆਨਕ ਹੈ, ਆ ਇੰਨੀ ਲਾਗ ਇੱਕ ਦੂਜੇ ਨਾਲੋਂ ਲੱਗਦੀ ਏ, ਤੇ ਮੈਨੂੰ ਲੱਗਦਾ ਵੀ ਹੋ ਪੰਜਾਬ ਤੇ ਹਰਿਆਣੇ ਦੇ ਪਿੰਡ ਦੇ ਉਹ ਜ਼ਿਆਦਾ ਖਾਲੀ ਹੋ ਜਾਣੇ ਸੀ। ਠੀਕ, ਮੈਂ ਇੱਕ ਗੱਲ ਉਹਦੇ ਨਾਲ ਕਹਿੰਦਾ। ਹਾਂ ਬੋਲੋ। ਕੋਈ ਪੰਜਾਬ ਦਾ ਬੰਦਾ ਫੜ ਲਿਓ, ਉਹਨੂੰ ਪੁੱਛੋ ਵੀ ਤੇਰੇ ਰਿਸ਼ਤੇਦਾਰਾਂ 'ਚ ਕੋਈ ਕਰੋਨਾ 'ਚ ਮਰਗ ਹੋਈ ਏ? ਕਹਿੰਦਾ ਨਹੀਂ। ਸੱਜਣਾ ਮਿੱਤਰਾਂ 'ਚ ਹੋਈ ਏ? ਨਹੀਂ। ਪਾਰਟੀ ਜਥੇਬੰਦੀ 'ਚ ਹੋਈ ਏ? ਨਹੀਂ। ਫਿਰ ਕਿੱਥੋਂ ਮਰਗਾਂ ਹੋ ਰਹੀਆਂ, ਕਿੱਥੋਂ ਮੌਤਾਂ ਹੋ ਰਹੀਆਂ? ਠੀਕ ਠੀਕ, ਮੈਂ ਵਾਪਸ ਆਊਂਗਾ। ਕੁਲਦੀਪ ਸਿੰਘ ਧਾਲੀਵਾਲ ਸਰ, ਕਰੋਨਾ ਫੈਲ ਰਿਹਾ, ਤੁਸੀਂ ਠੀਕ ਕਹਿ ਰਹੇ ਹੋ ਸਰ, ਜੇ ਕਰੋਨਾ ਫੈਲ ਰਿਹਾ ਸਰਕਾਰ ਨੂੰ ਇੰਨੀ ਫਿਕਰ ਹੈ ਸਰ, ਤੁਸੀਂ ਸਰ ਉੱਥੇ ਬੰਦੋਬਸਤ ਕੀ ਕੀਤੇ ਆ ਸਰ ਕਰੋਨਾ ਤੋਂ ਬਚਾਅ ਦੇ ਲਈ? ਕਿਸਾਨ ਸੰਘਰਸ਼ ਦੇ ਵਿੱਚ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਜਦੋਂ ਕੋਈ ਸੰਘਰਸ਼ ਛੇੜਦਾ ਉੱਥੇ ਸਭ ਕੁਝ ਬੰਦੋਬਸਤ ਕੀਤੇ ਜਾਂਦੇ ਆ, ਪਾਣੀ ਦੀ, ਆਕਸੀਜਨ ਦੀ, ਜਿਹੜੀ ਵੀ ਜ਼ਰੂਰਤ ਹੈ, ਮੈਡੀਕਲ ਏਡ ਦੀ, ਹਰ ਚੀਜ਼ ਦੀ ਜ਼ਰੂਰਤ ਉੱਥੇ ਜ਼ਰੂਰਤ ਪੂਰੀ ਕੀਤੀ ਜਾਂਦੀ ਹੈ। ਧੰਨਵਾਦ ਸਰ, ਤੁਸੀਂ ਬੰਦੋਬਸਤ ਕੀ ਕੀਤੇ ਆ ਸਰ? ਦੇਖੋ ਕਿਉਂਕਿ ਗੱਲ ਇਹ ਹੈਗੀ ਆ, ਬੰਦੋਬਸਤ ਕਰੋਨਾ ਲਈ ਸਾਰੀ ਜਗ੍ਹਾ ਤੇ ਕੀਤੇ ਹੋਏ ਆ, ਸਿਰਫ ਅੰਦੋਲਨ ਚ ਨਹੀਂ। ਸਰ ਅੰਦੋਲਨ ਚ ਕੀ ਕੀਤੇ ਸਰ? ਅੰਦੋਲਨ ਚ ਸਰ ਅੰਦੋਲਨ ਚ ਕੀ ਕੀਤੇ? ਸਾਰੀ ਜਗ੍ਹਾ ਦਾ ਬੰਦੋਬਸਤ ਸਰ ਸਾਡੇ ਸਾਹਮਣੇ ਆ, ਕੋਟਾ ਤੁਹਾਨੂੰ ਪੁੱਛਦੀਆਂ ਪਈਆਂ, ਮੈਨੂੰ ਪੁੱਛੇ ਜ਼ਰੂਰ ਨਹੀਂ ਹੈਗੀ। ਧਾਲੀਵਾਲ ਸਾਹਿਬ, ਮੈਂ ਤਾਂ ਸਰ, ਮੈਂ ਸਰ ਗੱਲ ਪੂਰੀ ਕਰਿਓ, ਆਪਾਂ ਸਰ ਗੁੰਮਰਾਹ ਨਹੀਂ ਨਾ ਕਰ। ਧਾਲੀਵਾਲ ਸਾਹਿਬ ਪਲੀਜ਼ ਤੁਸੀਂ ਗੱਲ ਪੂਰੀ ਕਰਿਓ ਸਰ। ਸਭ ਤੋਂ ਜ਼ਿਆਦਾ ਵਕਤ ਤੁਹਾਨੂੰ ਦਊਂਗਾ ਸਰ, ਬਾਕੀ ਸਪੋਕਸ ਸਰ ਬੈਠੇ ਇਹਨਾਂ ਨੂੰ ਕੱਟ ਦਊਂਗਾ। ਬੋਲੋ ਧਾਲੀਵਾਲ ਸਾਹਿਬ, ਕਿਸਾਨ ਸੰਘਰਸ਼ ਕੀ ਬੰਦੋਬਸਤ ਕੀਤਾ? ਮੈਂ ਉਹੀ ਤੁਹਾਨੂੰ ਗੱਲ ਦੱਸ ਰਿਹਾ ਨਾ, ਸਾਰੇ ਪਾਸੇ ਜਿਹੜੇ ਕਰੋਨਾ ਦੀ ਵੈਕਸੀਨੇਸ਼ਨ ਹੈ ਉਹ ਪਹੁੰਚ ਚੁੱਕੀ, ਸਾਰੇ ਹਸਪਤਾਲਾਂ ਦੇ ਵਿੱਚ ਲੋਕ ਲਵਾਈ ਜਾਂਦੇ ਆ, ਪਰ ਕਿਸਾਨ ਯੂਨੀਅਨਾਂ ਨੇ ਪਹਿਲਾਂ ਹੀ ਨਹੀਂ ਇਹ ਗੱਲ ਕਹੀ ਕਿ ਸਾਨੂੰ ਕੋਈ ਕੈਂਪ ਲੈ ਕੇ ਦਿਓ ਜਾਂ ਅਸੀਂ ਵੈਕਸੀਨੇਸ਼ਨ ਲਵਾਉਣਾ ਹੈ। ਉਹ ਜਦੋਂ ਜਿੱਥੇ ਉੱਥੇ ਕੋਈ ਸੰਸਥਾ, ਤੁਸੀਂ ਇਹ ਦੇਖੋ, ਮੈਂ ਕੱਲ ਡਾਕਟਰ ਐਸ ਪੀ ਸਿੰਘ ਅਬਰਾਏ ਨਾਲ ਗੱਲ ਹੋ ਰਹੀ ਸੀ, ਮਤਲਬ ਉਹਨਾਂ ਦੀ ਸੰਸਥਾ ਜਿਹੜੀ ਸਾਰੇ ਸਰ ਪ੍ਰਵਾਨਿਤ ਹੈ, ਉਹ ਵੀ ਉੱਥੇ ਜਾ ਕੇ ਕੈਂਪ ਲਵਾਉਣ ਨੂੰ ਤਿਆਰ ਨਹੀਂ ਅਜੇ, ਵੀ ਪਤਾ ਨਹੀਂ ਕੀ ਹੋਣਾ। ਉੱਥੇ ਤਾਂ ਕਰਕੇ ਕਈ ਚੀਜ਼ਾਂ ਦੀ ਸਮੱਸਿਆ ਹੈਗੀ, ਪਰ ਆਲੇ ਦੁਆਲੇ ਸਾਰੇ ਹਸਪਤਾਲਾਂ 'ਚ ਕੈਂਪ ਲੱਗ ਰਹੇ ਆ। ਜੇ ਆਪਾਂ ਸੀਰੀਅਸ ਹੈ, ਜੇ ਕਿਸਾਨ ਨੇਤਾ ਸੀਰੀਅਸ ਹੈ, ਸਾਰੇ ਬੰਦੇ, ਤਾਂ ਉਹ ਆਪਦੇ ਲੋਕਾਂ ਨੂੰ ਉੱਥੇ ਲਿਜਾ ਕੇ ਲਵਾ ਸਕਦੇ ਵੈਕਸੀਨੇਸ਼ਨ? ਕੀ ਦਿੱਕਤ ਹੈਗੀ ਉਹਦੇ ਵਿੱਚ? ਠੀਕ, ਲਾਗਤ ਹੈ, ਉੱਥੇ ਨਾਲ ਹਸਪਤਾਲ ਹੈ ਜਿੱਥੇ ਆਪਾਂ ਬੈਠੇ ਹਾਂ ਸਾਰੇ। ਠੀਕ ਠੀਕ, ਮੈਂ ਸਰ ਬੰਦੋਬਸਤ ਪੁੱਛਿਆ ਸੀ, ਬੰਦੋਬਸਤ ਕੀ ਕੀਤੇ ਸਰ ਤੁਸੀਂ? ਕੋਈ ਉੱਥੇ ਮੈਂ ਦੱਸ ਦਿੰਦਾ ਸਰ, ਮੈਂ ਇੱਕ ਮਿੰਟ, ਮੈਂ ਧਾਲੀਵਾਲ ਸਾਹਿਬ ਮੈਂ ਬੋਲ ਦਿੰਦਾ ਸਰ, ਤੁਹਾਨੂੰ ਬੋਲਣਾ ਔਖਾ ਹੋਊਗਾ। ਪਾਣੀ ਦਾ ਕੋਈ ਬੰਦੋਬਸਤ ਸਰਕਾਰ ਨੇ ਉੱਥੇ ਕੀਤਾ ਹੋਵੇ? ਕੋਈ ਐਂਬੂਲੈਂਸ ਖੜੀ ਕੀਤੀ ਹੋਵੇ? ਕੋਈ ਉੱਥੇ ਤੁਸੀਂ ਆਰਜੀ ਹਸਪਤਾਲ ਬਣਾਇਆ ਹੋਵੇ? ਕੋਈ ਉੱਥੇ ਪਾਣੀ ਦੀ ਛਬੀਲ ਲਾਈ ਹੋਵੇ? ਤੁਸੀਂ ਟੈਂਕਰ ਖੜਾ ਕੀਤਾ ਹੋਵੇ? ਕੋਈ ਕੂਲਰ ਉੱਥੇ, ਫਰਿੱਜ, ਏਸੀ ਲਾਤਾ ਹੋਵੇ? ਕੁਛ ਬੰਦੋਬਸਤ ਕੀਤਾ ਸਰ ਕੋਈ?
ਸਰ ਉਹ ਹਰਿਆਣਾ ਸਰਕਾਰ ਤੇ ਦਿੱਲੀ ਸਰਕਾਰ ਦੇ ਕੰਮ ਹੈ, ਦਿੱਲੀ ਸਰਕਾਰ ਦੇ ਨੁਮਾਇੰਦੇ ਵੀ ਆਪਣੇ ਕੋਲੇ ਬੈਠੇ, ਉਹਨਾਂ ਨੇ ਨਹੀਂ ਕੀਤੇ, ਹਰਿਆਣਾ ਸਰਕਾਰ ਨੇ ਨਹੀਂ ਕੀਤੇ। ਚਲੋ ਠੀਕ ਠੀਕ ਸਰ, ਮੈਂ ਬ੍ਰੇਕ ਲੈ ਲਵਾਂ ਸਰ, ਵਾਪਸ ਆਉਂ ਸਰ। ਠੀਕ ਠੀਕ ਹੈ ਸਰ, ਆਪਾਂ ਫਿਰ ਉਦੋਂ ਪੰਜਾਬ ਹਰਿਆਣਾ ਹੋ ਜਾਂਦੇ ਹਾਂ ਜਦੋਂ ਆਪਾਂ ਕਿਸਾਨ ਦੀ ਗੱਲ ਕਰਦੇ ਹਾਂ। ਪਹਿਲਾਂ ਕਹਿੰਦੇ ਦੇਸ਼ ਦਾ ਅੰਦਾਤਾ, ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਹੇ ਹਾਂ। ਕਿਸਾਨ ਕਰੋਨਾ ਤੇ ਸਰਕਾਰ, ਕੀ ਕਿਸਾਨਾਂ ਨੇ ਫੈਲਾਇਆ ਕਰੋਨਾ? ਇਹ ਸਵਾਲ ਸਰਕਾਰ ਨੇ ਖੜਾ ਕੀਤਾ ਤੇ ਅਸੀਂ ਪੁੱਛ ਰਹੇ ਹਾਂ, ਵਾਪਸ ਆ ਕੇ ਫਿਰ ਪੁੱਛੂੰਗਾ। ਕਿਸਾਨਾਂ ਦੀ ਵਜ੍ਹਾ ਕਰਕੇ ਫੈਲ ਰਹੇ ਕਰੋਨਾ ਖਿਲਾਫ ਸਰਕਾਰ ਕੋਲ ਐਕਸ਼ਨ ਪਲਾਨ ਕੀ ਹੈ? ਅਹਿਬਾਬ ਸਿੰਘ ਗਰੇਵਾਲ ਸਰ, ਤੁਹਾਡੀ ਸਰਕਾਰ ਆ ਉੱਥੇ, ਬੀਜੇਪੀ ਨੇ ਤੁਹਾਡੀ ਸਰਕਾਰ 'ਤੇ ਸਵਾਲ ਕੀਤੇ। ਮੈਂ ਸਰ ਸਰਕਾਰ ਵਾਲਾ ਸਵਾਲ ਬਾਅਦ 'ਚ ਲੈ ਲੂੰਗਾ। ਮੈਂ ਸਰ ਖੇਤੀ ਕਾਨੂੰਨਾਂ ਦੇ ਮੁੱਦੇ 'ਤੇ ਕਿਸਾਨਾਂ ਦੀ ਗੱਲ ਹੈ ਜਿਹੜੀ, ਉਸ 'ਤੇ ਵਾਰ ਵਾਰ ਚਰਚਾ ਕੀਤੀ ਹੈ ਅਤੇ ਕਰਨੀ ਬਣਦੀ ਵੀ, ਅਹਿਬਾਬ ਸਿੰਘ ਗਰੇਵਾਲ। ਪਰ ਕਰੋਨਾ ਦੇ ਮਾਮਲੇ ਸਰ ਕਿਸਾਨਾਂ ਤਰਕ ਤੁਹਾਨੂੰ ਸਮਝ ਆ ਰਿਹਾ? ਸਰ ਇੱਕ ਨਾ ਚੀਜ਼ ਹੁੰਦੀ ਹੈ, ਉਹਨੂੰ ਕਹਿੰਦੇ ਫੁੱਟ ਇਨ ਮਾਊਥ। ਬੀਜੇਪੀ ਦਾ ਹਰ ਆਗੂ ਜਿਹੜੀ ਆ ਜਿਹੜੀ ਅਵੋਇਡਬਲ ਟ੍ਰੈਜਡੀ ਜਿਹੜੀ ਦੇਸ਼ ਬੀਜੇਪੀ ਸਰਕਾਰ ਦੀ ਪੈਦਾ ਕੀਤੀ ਹੋਈ ਹੈ, ਉਸ ਅਵੋਇਡਬਲ ਟ੍ਰੈਜਡੀ ਨੂੰ ਹਰ ਇੱਕ ਤੇ ਮੱਥੇ ਮੜ ਰਿਹਾ, ਪਰ ਆਪਣੀ ਜ਼ਿੰਮੇਵਾਰੀ ਨਹੀਂ ਲੈ ਰਹੇ। ਇਹਨਾਂ ਨੇ ਕਰਾਏ ਸਾਰੇ ਪਾਸੇ ਚੋਣ, ਇਹਨਾਂ ਨੇ ਜਿਹੜੇ ਕੁੰਭ ਮੇਲਾ ਕਰਾਇਆ, ਜੋ ਯੂਪੀ ਬਿਹਾਰ ਦੇ ਪਿੰਡਾਂ 'ਚ ਬੁਰਾ ਹਾਲ ਹੈ, ਕੀ ਉਹ ਕਿਸਾਨ ਸੰਘਰਸ਼ ਕਰਕੇ ਹੈ? ਜਿਹੜਾ ਮੱਧ ਪ੍ਰਦੇਸ਼ ਦੇ ਪਿੰਡਾਂ 'ਚ ਬੁਰਾ ਹਾਲ ਹੈ, ਕੀ ਉਸ ਦਾ ਕਿਸਾਨ ਸੰਘਰਸ਼ ਕਰਕੇ ਹੈ? ਇਹਨਾਂ ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਕਿਸਾਨੀ ਸੰਘਰਸ਼ ਨੂੰ ਬਦਨਾਮ ਕਰਨ ਦਾ, ਪਹਿਲੀ ਗੱਲ। ਦੂਜੀ ਗੱਲ ਸਰ ਇਹ ਹੈ ਕਿ ਇਹਨਾਂ ਨੇ ਹਰ ਕਰੋਨਾ ਦੇ ਮਾਮਲੇ 'ਚ ਹਰ ਪੁਆਇੰਟ ਤੇ ਇਹ ਟੋਟਲੀ ਫੇਲ ਹੋਏ ਨੇ, ਚਾਹੇ ਉਹ ਲੋਕਡਾਊਨ ਹੋਵੇ, ਚਾਹੇ ਉਹ ਅੱਗੇ ਵਿਤਰਣ ਹੋਵੇ ਦਵਾਈਆਂ ਦਾ, ਚਾਹੇ ਆਕਸੀਜਨ ਦਾ। ਤੇ ਅੱਜ ਇਹ ਕਿਸਾਨਾਂ ਦੇ ਮੱਥੇ ਮੜ ਰਹੇ ਨੇ ਕਿ ਕਿਸਾਨਾਂ ਦੀ ਵਜ੍ਹਾ ਨਾਲ ਹੋ ਰਿਹਾ। ਖੱਟਰ ਸਾਹਿਬ ਨੂੰ ਕੋਈ ਪੁੱਛੇ, ਆ ਮੈਂ ਹੁਣੇ ਧਾਲੀਆ ਸਾਹਿਬ ਨੂੰ ਪੁੱਛਦਾ ਸੀ, ਸੁਣਦਾ ਸੀ, ਕਹਿੰਦੇ ਵੀ ਵੈਕਸੀਨ ਸਾਰੇ ਪਾਸੇ ਦਰਿਆਵਾਂ ਵਹਿ ਰਹੀਆਂ ਨੇ, ਅੱਜ ਟੱਕਰਾਂ ਮਾਰਦੇ ਆਏ ਧਾਲੀਆ ਸਾਹਿਬ, ਵੈਕਸੀਨ ਥਿਆਉਂਦਾ ਨਹੀਂ ਕਿਤੋਂ, ਕਿਸੇ ਨੂੰ ਵੈਕਸੀਨ ਨਹੀਂ ਲੱਭ ਰਿਹਾ। ਕਿਸਾਨਾਂ ਨੇ 5 ਵਾਰੀ ਕਿਹਾ ਕਿ ਸਾਡੇ ਵੈਕਸੀਨ ਕੈਂਪ ਲਵਾ ਦਿਓ, ਤੁਹਾਨੂੰ ਟ੍ਰਿਬਿਊਨ ਦੀਆਂ ਕਟਿੰਗਾਂ ਭੇਜ ਦਿੰਦਾ ਮੈਂ, ਜਿੰਨੀ ਵਾਰੀ ਕਿਸਾਨਾਂ ਨੇ ਮੰਗ ਕੀਤੀ ਹੈ, ਕੋਈ ਉਹਨਾਂ ਕੋਲ ਲੈ ਕੇ ਨਹੀਂ ਗਿਆ ਵੈਕਸੀਨ। ਅਫਸੋਸ ਦੀ ਗੱਲ ਇਹ ਹੈ ਕਿ ਬੀਜੇਪੀ ਦੇ ਆਗੂ ਹਰ ਇੱਕ ਚੀਜ਼ ਨੂੰ ਬਲੇਮ ਕਰਦੇ ਆ, ਪਰ ਆਪਣੀ ਰਿਸਪੋਂਸਿਬਿਲਟੀ ਲੈਣ ਨੂੰ ਤਿਆਰ ਨਹੀਂ ਹੈਗੇ। ਪਹਿਲਾਂ ਗਊਮੂਤਰ ਸੀ, ਫਿਰ ਗਾਂ ਦਾ ਗੋਬਰ ਸੀ ਜਾਂ ਕੁਛ ਸੀ, ਹਰ ਚੀਜ਼, ਹਰ ਪੁੱਠਾ ਇਲਾਜ, ਹਰ ਪੁੱਠਾ ਕਾਰਨ ਦੇਣਗੇ। ਪਰ ਹੁਣ ਕਿਸਾਨਾਂ ਨੂੰ ਇਹਨਾਂ ਨੇ ਇੱਕ ਵਾਰੀ ਪਹਿਲਾਂ ਬਲੇਮ ਕੀਤਾ ਜੀ ਲਾਲ ਕਿਲੇ ਤੇ ਕਰਤਾ, ਫਿਰ ਉਹ ਭਾਗੀ ਕੁੜੀ ਦੀ ਘਟਨਾ ਹੋ ਗਈ, ਹੁਣ ਕਰੋਨਾ ਹੋ ਗਿਆ। ਇਹਨਾਂ ਨੇ ਜੇ ਇੰਨੀ ਚਿੰਤਾ ਹੈ, ਤੁਸੀਂ ਕਾਨੂੰਨ ਹਾਲੇ ਵਾਪਸ ਲੈ ਲਓ, ਵਾਪਸ ਲੈ ਕੇ ਕਰੋਨਾ ਮੁੱਕੂਗਾ, ਫਿਰ ਕਿਸਾਨਾਂ ਨਾਲ ਗੱਲ ਕਰ ਲਿਓ, ਉਹਨੂੰ ਘਰੋ ਘਰੀ ਧੁਰੋ, ਜੇ ਇੰਨੀ ਚਿੰਤਾ ਤੁਹਾਨੂੰ ਤਾਂ ਉਹ ਤਾਂ ਤੁਸੀਂ ਕਰ ਨਹੀਂ ਰਹੇ, ਇਲਜ਼ਾਮ ਇਹਨਾਂ ਤੇ ਲਾਈ ਜਾਂਦੇ ਹੋ। ਠੀਕ ਹੈ, ਰਾਣਾ ਬਲਜੀਤ ਸੰਚਾਲ, ਕਾਂਗਰਸ ਪਾਰਟੀ ਦਾ ਟੇਕ ਕੀ ਹੈ ਮਨੋਹਰਾ ਖੱਟਰ ਦੀ ਸਟੇਟਮੈਂਟ ਤੇ, ਪ੍ਰਧਾਨ ਮੰਤਰੀ ਸਾਹਿਬ ਜਿਹੜੀ ਚਿੰਤਾ ਜਤਾ ਰਹੇ ਆ? ਦੇਖੋ ਕੇਪੀ ਸਾਹਿਬ, ਜਦੋਂ ਇਹ 3 ਕਾਲੇ ਬਿੱਲ ਲੈ ਕੇ ਆਈ ਸੀ ਕੇਂਦਰ ਦੀ ਸਰਕਾਰ, ਉਸ ਵੇਲੇ ਜਿਹੜੀ ਪੰਜਾਬ ਦੀ ਗਵਰਨਮੈਂਟ ਸੀ, ਉਦੋਂ ਵੀ ਹੋਮ ਡਿਪਾਰਟਮੈਂਟ ਵੱਲੋਂ ਇੱਕ ਲੈਟਰ ਆਇਆ ਸੀ ਪੰਜਾਬ ਗਵਰਨਮੈਂਟ ਨੂੰ ਕਿ ਜਿਹੜੇ ਕਿਸਾਨ ਧਰਨੇ ਲਾ ਰਹੇ ਆ, ਇਸ ਨਾਲ ਕਰੋਨਾ ਪੰਜਾਬ ਦੇ ਵਿੱਚ ਫੈਲੂਗਾ ਤੇ ਇਹਨੂੰ ਕਿਤੇ ਨਾ ਕਿਤੇ ਠੱਲ ਪਾਈ ਜਾਵੇ। ਪਰ ਕੈਪਟਨ ਅਮਰਿੰਦਰ ਸਿੰਘ ਨੇ ਉਸ ਵੇਲੇ ਕਾਂਗਰਸ ਪਾਰਟੀ ਦਾ ਵਿਊ ਲਾ ਲਓ, ਸੀਐਮ ਦਾ ਵਿਊ ਲਾ ਲਓ, ਉਹਨਾਂ ਨੇ ਧਰਨੇ ਲਾਉਣ ਦੀ ਖੁੱਲ੍ਹ ਦਿੱਤੀ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇ ਕਰੋਨਾ ਦੇ ਨਾਲ ਨਾਲੋਂ ਇਹ 3 ਬਿੱਲ ਲਾਗੂ ਹੋ ਗਏ ਤਾਂ ਕਿਸਾਨ ਦੀ ਮੌਤ ਆ, ਕਰੋਨਾ ਦੇ ਨਾਲ ਨਹੀਂ ਮੌਤ ਹੋਣੀ। ਸੋ ਕਾਂਗਰਸ ਪਾਰਟੀ ਦਾ ਤਾਂ ਸ਼ੁਰੂ ਤੋਂ ਇੱਕ ਵਿਊ ਪੁਆਇੰਟ ਰਿਹਾ ਕਿ ਕਿਸਾਨਾਂ ਦੇ ਨਾਲ, ਪਰ ਸਮੇਂ ਸਮੇਂ ਦੇ ਉੱਪਰ ਜਿਹੜੀ ਬੀਜੇਪੀ ਦੀ ਸਰਕਾਰ ਆ, ਇਹ ਕਿਵੇਂ ਨਾ ਕਿਵੇਂ ਅੰਦੋਲਨ ਨੂੰ ਬਦਨਾਮ ਕਰਨ ਲਈ। ਰਾਣਾ ਚਾਹਲ ਖੇਤੀ ਕਾਨੂੰਨਾਂ ਤੇ ਤੁਹਾਡਾ ਸਟੈਂਡ ਰਿਹਾ, ਪਰ ਜਦੋਂ ਹੁਣ ਦੁਕਾਨਦਾਰਾਂ ਦੇ ਨਾਲ ਕਿਸਾਨ ਖੜੇ ਸੀ, ਉਦੋਂ ਤੁਸੀਂ ਵੀ ਕਹਿਤਾ ਸੀਗਾ ਖਬਰਦਾਰ, ਜੇ ਕੋਈ ਇੱਥੇ ਕਿਸਾਨ ਨੇ ਕੁਛ ਕੀਤਾ ਤਾਂ ਲਾ ਐਂਡ ਆਰਡਰ ਸਾਨੂੰ ਕਿਸਾਨ ਥੋੜ੍ਹੀ ਸਿਖਾਉਣਗੇ। ਉਹ ਤਾਂ ਤੁਸੀਂ ਫਟਾਫਟ ਕਹਿਤਾ ਸੀ ਸਰ, ਇੱਕ ਮਿੰਟ 'ਚ ਰਾਣਾ ਬਲਜੀਤ ਚਾਹਲ, ਉਦੋਂ ਬਾਅਦ ਫਿਰ ਸਟੇਟਮੈਂਟ ਆਉਂਦੀ ਹੈ, ਫਿਰ ਤੁਹਾਡੀ ਸਟੇਟਮੈਂਟ ਆਉਂਦੀ ਹੈ, ਅਸੀਂ ਕਿਸਾਨਾਂ ਨਾਲ ਖੜੇ। ਹਾਂ ਬੋਲੋ ਕੇਪੀ ਸਾਹਿਬ, ਮੇਰੀ ਗੱਲ ਸੁਣੋ, ਉੱਥੇ ਗੱਲ ਆਈ ਸੀ ਕਿ ਇੱਥੇ ਜਿਹੜੀ ਗੱਲ ਆ ਉਹਨੂੰ ਬਹਿ ਕੇ ਉਸ ਚੀਜ਼ ਨੂੰ ਹੱਲ ਕੀਤਾ ਜਾਵੇ, ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਡੀਸੀਆਂ ਨੂੰ ਹੁਕਮ ਦਿੱਤੇ ਆ ਤੇ ਡੀਸੀਆਂ ਨੇ ਦੁਕਾਨਦਾਰਾਂ ਨਾਲ ਗੱਲਬਾਤ ਕਰਕੇ ਦੁਕਾਨਾਂ ਖੋਲਣ ਦੀ ਇਜਾਜ਼ਤ ਦੇ ਦਿੱਤੀ। ਜਿੱਥੋਂ ਤੱਕ ਹੁਣ ਅਸੀਂ ਕਿਸਾਨਾਂ ਦੇ ਬਿੱਲਾਂ ਦੀ ਗੱਲ ਕਰਦੇ ਹਾਂ ਜਾਂ ਕਿਸਾਨਾਂ ਦੇ ਨਾਲ ਕਰੋਨਾ ਫੈਲਣ ਦੀ ਗੱਲ, ਖੱਟਰ ਸਾਹਿਬ ਦਾ ਬਿਆਨ ਆ ਉਹ ਟੋਟਲੀ ਡਿਫਰੈਂਟ ਹੈ ਇਸ ਚੀਜ਼ ਤੋਂ, ਤੁਸੀਂ ਉਸ ਚੀਜ਼ ਨੂੰ ਕੋਰਲੇਟ ਨਾ ਕਰਿਆ ਕਰੋ। ਫਿਲਹਾਲ ਜਦੋਂ ਆਪਾਂ ਬਹਿਸ ਇਸ 3 ਕਾਲੇ ਕਾਨੂੰਨਾਂ ਨੂੰ ਲੈ ਕੇ ਉਸ ਕਰੋਨਾ ਦੇ ਸਟੇਟਮੈਂਟ ਨੂੰ ਲੈ ਕੇ ਕਰ ਰਹੇ ਹਾਂ, ਮੈਂ ਕੋਰਲੇਟ ਨਹੀਂ ਕਰ ਰਿਹਾ ਰਾਣਾ ਚਾਹਲ, ਕੋਰਲੇਟ ਨਹੀਂ ਕਰ ਰਿਹਾ, ਮੈਂ ਤਾਂ ਤੁਹਾਨੂੰ ਯਾਦ ਕਰਾ ਰਿਹਾ ਉਦੋਂ ਕਿਸਾਨਾਂ ਨੇ ਵੀ ਤੁਹਾਡਾ ਵਿਰੋਧ ਕੀਤਾ ਸੀਗਾ, ਉਦੋਂ ਕਿਸਾਨਾਂ ਨੇ ਵੀ ਵਿਰੋਧ ਕੀਤਾ ਸੀਗਾ ਰਾਣਾ ਚਾਹਲ। ਕੇਪੀ ਸਾਹਿਬ ਜਾਂ ਤੁਸੀਂ ਇਹ ਗੱਲ ਕਹੋ ਕਿ ਜੀ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਧਰਨਾ ਨਹੀਂ ਲਾਉਣ ਦਿੱਤਾ, ਕਿਸਾਨਾਂ ਨੂੰ ਕਿਤੇ ਖੜਨ ਨਹੀਂ ਦਿੱਤਾ, ਕਿਸਾਨਾਂ ਨੂੰ ਪ੍ਰੋਟੈਸਟ ਕਰਨ ਦੀ ਆਗਿਆ ਨਹੀਂ ਦਿੱਤੀ, ਤਾਂ ਤੁਸੀਂ ਉਸ ਗੱਲ ਨੂੰ ਇੰਟਰਲਿੰਕ ਕਰ ਸਕਦੇ ਹੋ ਉਸ ਗੱਲ ਦੇ ਨਾਲ? ਚਲੋ ਮੈਂ ਮੰਨ ਕੇ ਚੱਲਾਂ ਰਾਣਾ ਚਾਹਲ, ਮੈਂ ਮੰਨ ਕੇ ਚੱਲਾਂ ਕਿ ਉੱਤੋਂ ਉੱਤੋਂ ਤੁਸੀਂ ਕਿਸਾਨਾਂ ਨੂੰ ਕਹਿੰਦੇ ਸੀ ਅੰਦਰੋਂ ਨਾ ਲਓ, ਇਹ ਮੰਨ ਕੇ ਚੱਲਾਂ।
मैं दुकानदारां दे रोस प्रदर्शनी कर रहा केस दे नाल जिहड़ा दुकानदारां दे नाल किसान खड़े सी मैं उसकी गल कर रहा स्पेसिफिकली असीता जी ए जिहड़ी महामारी आई है इहदे नाल कैप्टन साहब हरेक वर्ग दे नाल खड़े आ चाहे दुकानदारां दी गल होगी चाहे उस तों पहलां किसानां दी गल होगी ठीक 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 हां ए बाब जी मैं आ रहा कुलदीप जी आ रहा मैं गल थोड़ी जी पुछनी चाहूंगा चहल साहब नूं कि जे कैप्टन साहब नूं इन्नी परवाह सी ते पंजाब बॉर्डर ते ला लंदे वैक्सीनेशन दे कैंप कि जिहड़े किसान उधर नूं चले वैक्सीन लवा के जाण ते वैक्सीन लवा के आ जाण इह तां इत्थे नहीं वैक्सीन दे पा रहे इन्नी चिंता काहदी किसानां दी बंद कर दिओ नी जर्क रिएक्शन करो ते ऐ थोड़ी चलदा सर काम हां राणा चल बाप जी हरेक गल दे उत्ते ना सियासत नहीं करी दी हुंदी उह कहिंदे हुंदे ना जब भी दुश्मन बात करे अनहोनी अनहोनियां गल्लां ना करिया करो जिहड़ियां तर्क तों बेतर्कियां होण ਸਾਡੇ ਪਿੰਡਾਂ ਦੇ ਵਿੱਚ ਵੈਕਸੀਨ ਡਰਾਈਵ ਚੱਲ ਰਹੀ ਆ ਅੱਜ ਮੋਹਾਲੀ ਦੇ ਆਸੇ ਪਾਸੇ ਜਿਹੜੇ ਕੰਟੈਨਮੈਂਟ ਜ਼ੋਨ ਉੱਥੇ ਬਣਾਏ ਆ ਜਿਹੜੇ ਪਿੰਡਾਂ 'ਚ ਜ਼ਿਆਦਾ ਕੇਸ ਆਏ ਉੱਥੇ ਚੱਲ ਮੇਰਾ ਖੁਦ ਦਾ ਜ਼ਿਲ੍ਹਾ ਹੈਗਾ ਮੁਕਤਸਰ ਸਾਹਿਬ ਹੈਗਾ ਉੱਥੇ ਵੀ ਚੱਲ ਰਹੀ ਆ ਠੀਕ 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 ਇੱਕ ਮਿੰਟ ਬਾਬ ਜੀ ਹਾਂਜੀ ਧਰਨੇ ਵਾਲੀ ਜਗ੍ਹਾ ਉਹਨੂੰ ਖਾਲੀ ਕਰਨ ਵਾਸਤੇ ਗੱਲ ਕੀਤੀ ਆ ਕੇਂਦਰ ਦੀ ਸਰਕਾਰ ਨੇ ਧਾਲੀਵਾਲ ਸਾਹਿਬ ਮੈਂ ਮਾਫੀ ਮੰਗ ਕੇ ਗੱਲ ਕਹਿਣਾ ਕਿ ਮੈਨੂੰ ਲੱਗਦਾ ਛੋਟੇ ਲੀਡਰ ਨੇ ਇਹਨਾਂ ਨੂੰ ਕੇਂਦਰ ਨਾਲ ਕਿਹੜੀਆਂ ਮੀਟਿੰਗਾਂ ਹੋਈਆਂ ਤੇ ਕੇਂਦਰ ਕੀ ਕਹਿ ਰਿਹਾ ਉਹਦੇ ਬਾਰੇ ਕੇਂਦਰ ਨੂੰ ਅਸੀਂ ਕੀ ਕਿਹਾ ਉਹਦੇ ਬਾਰੇ ਨਹੀਂ ਪਤਾ ਕੇਂਦਰ ਦੇ ਨਾਲ ਜਿਹੜੀਆਂ ਮੀਟਿੰਗਾਂ ਹੋਈਆਂ ਨੇ ਉਹਨਾਂ ਦੇ ਵਿੱਚ ਅਸੀਂ ਕਿਹਾ ਹੈ ਕਿ ਸਾਨੂੰ ਮਾਸਕ ਦਿਓ ਅਸੀਂ ਮਾਸਕ ਲਾਵਾਂਗੇ ਸਾਨੂੰ ਸੈਨੀਟਾਈਜ਼ਰ ਦਿਓ ਅਸੀਂ ਵਰਤਨੇ ਆ ਸੈਨੀਟਾਈਜ਼ਰ ਸਾਡੇ ਉੱਥੇ ਵੈਕਸੀਨ ਦੀਆਂ ਤੁਸੀਂ ਲਾਓ ਕੈਂਪ ਜਿਹੜੇ ਲੋਕਾਂ ਨੇ ਲਵਾਉਣਾ ਵੈਕਸੀਨ ਲਵਾਉਣਗੇ ਇੱਕ ਡੋਜ਼ ਵੈਕਸੀਨ ਦੀ ਸਾਡੇ ਸਾਰੇ ਧਰਨੇ ਦੇ ਵਿੱਚ ਨਹੀਂ ਆਈ ਇੱਕ ਬੂੰਦ ਵੀ ਸੈਨੀਟਾਈਜ਼ਰ ਦੀ ਨਹੀਂ ਆਈ ਇੱਕ ਮਾਸਕ ਵੀ ਨਹੀਂ ਆਇਆ ਸਰਕਾਰ ਵੱਲੋਂ ਭੇਜਿਆ ਹੋਇਆ ਇੱਕ ਵੀ ਡਾਕਟਰ ਨਹੀਂ ਆਇਆ ਦੂਜੀ ਗੱਲ ਮੈਂ ਸਾਡੇ ਸਾਥੀ ਕਾਂਗਰਸ ਵਾਲੇ ਜਿਹੜੀ ਗੱਲ ਕਰ ਰਹੇ ਨੇ ਮੈਂ ਕਹਿੰਦਾ ਕਿ ਇਹਨਾਂ ਦਾ ਫਰਜ਼ ਹੁੰਦਾ ਹੈ ਚੂਰ ਸੱਚ ਜੋ ਵੀ ਆਵੇ ਕਰਕੇ ਆਪਦੀ ਸਰਕਾਰ ਨੂੰ ਆਪਦੀ ਪਾਰਟੀ ਨੂੰ ਬਚਾਉਣਾ ਮੈਂ ਆਪਦੇ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰਨਾ ਫਿਰੋਜ਼ਪੁਰ ਜ਼ਿਲ੍ਹੇ ਦਾ ਮੈਨੂੰ ਇੱਕ ਪਿੰਡ ਅੱਜ ਗਿਣਾ ਦਿਓ ਕੱਲ ਨੂੰ ਗਿਣਾ ਦਿਆ ਜੇ ਪਰਸੋਂ ਗਿਣਾ ਦਿਆ ਜੇ ਜਿੱਥੇ ਕਿਤੇ ਵੈਕਸੀਨ ਲੱਗੀ ਹੋਵੇ ਮੈਂ ਇੱਕ ਵਾਰ ਬਸ ਇੱਕ ਇੱਕ ਗੱਲ ਮੈਂ ਕਰਨੀ ਚਾਹੁੰਦਾ ਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਹੈ ਅਸੀਂ ਉਹਨਾਂ ਨੂੰ ਇਹ ਗੱਲ ਕਹੀਏ ਕਿ ਤੁਸੀਂ ਨਾਕਿਆਂ ਤੇ ₹1000 ਜੁਰਮਾਨਾ ਜੂ ਕਰਦੇ ਜੇ ਮਾਸਕ ਫੜੋ ਤੁਸੀਂ ਨਾਕਿਆਂ ਤੇ ਮਾਸਕ ਰੱਖ ਦਿਓ ਜਿਹੜਾ ਆਉਂਦਾ ਉਹਨੂੰ ਵੀ ਆ ਖਰੀਦ ਮਾਸਕ ਤੇ ਲਾ ਦੁਬਾਰਾ ਜੁਰਮਾਨਾ ਡੀਸੀ ਸਾਹਿਬ ਨੇ ਕਰ ਲਿਆ ਕਿ ਕਰਾਂਗੇ ਕੱਖ ਨਹੀਂ ਹੋਇਆ ਠੀਕ ਠੀਕ ਹਸਪਤਾਲ ਲੋਕ ਸਗੋਂ ਉਲਟਾ ਇਕੱਠੇ ਹੋ ਰਹੇ ਨੇ ਵੈਕਸੀਨ ਲਵਾਉਣ ਵਾਸਤੇ ਠੀਕ ਠੀਕ ਮੈਂ ਹੋਰ ਥੋੜਾ ਬ੍ਰੇਕ ਲੈ ਕੇ ਵਾਪਸ ਆਊਂਗਾ ਕੁਲਦੀਪ ਧਾਲੀਵਾਲ ਦਾ ਰਕਸ਼ਨ ਲਾਊਂਗਾ ਜਿਹੜਾ ਸਵਾਲ ਅਸੀਂ ਪਹਿਲਾਂ ਚੁੱਕਿਆ ਸੀਗਾ ਕਿ ਸਰਕਾਰਾਂ ਉੱਥੇ ਕੀ ਮਦਦ ਪਹੁੰਚਾ ਰਹੀਆਂ ਨੇ ਜੋ ਸੰਘਰਸ਼ ਹੁੰਦਾ ਇਹ ਡੈਮੋਕਰੈਟਿਕ ਰਾਈਟ ਹੈ ਲੋਕਤੰਤਰ ਦੇ ਵਿੱਚ ਸਾਨੂੰ ਹੱਕ ਮਿਲਦਾ ਸੰਵਿਧਾਨ ਸਾਡਾ ਹੱਕ ਦਿੰਦਾ ਜੋ ਸੰਘਰਸ਼ ਕਰਦੇ ਹਾਂ ਸਰਕਾਰਾਂ ਜ਼ਿੰਮੇਵਾਰੀ ਬਣਦੀ ਹੈ ਉੱਥੇ ਧਿਆਨ ਰੱਖਣਾ ਵਾਪਸ ਆ ਰਿਹਾ ਧਿਆਨ ਸਾਰੇ ਸਵਾਲਾਂ ਦਾ ਕਿਸਾਨਾਂ ਦੀ ਵਜ੍ਹਾ ਕਰਕੇ ਫੈਲ ਰਹੇ ਕਰੋਨਾ ਖਿਲਾਫ਼ ਸਰਕਾਰ ਕੋਲ ਐਕਸ਼ਨ ਪਲਾਨ ਕੀ ਹੈ ਇਹ ਸਰਕਾਰ ਕਹਿ ਰਹੀ ਹੈ ਕਰੋਨਾ ਬਿਮਾਰੀ ਹੈ ਕੀ ਹੈ ਇਹਦੇ ਨਾਲ ਲੜਨਾ ਪੈਣਾ ਪ੍ਰੀਕੋਸ਼ਨ ਵੀ ਲੈਣੇ ਪੈਣੇ ਆ ਅਸੀਂ ਇਸ ਦੇ ਹੱਕ ਵਿੱਚ ਹਾਂ ਇਹ ਮੰਚ ਵੀ ਵਾਰ ਵਾਰ ਇਹ ਗੱਲ ਕਹਿੰਦਾ ਪਰ ਕਰੋਨਾ ਦੇ ਬਹਾਨੇ ਨਿਸ਼ਾਨੇ ਕਿਹੜੇ ਆ ਸਾਡਾ ਸਵਾਲ ਉਸ 'ਤੇ ਆ ਕੁਲਦੀਪ ਧਾਲੀਵਾਲ ਜੀ ਮੈਂ ਤਾਂ ਸਰ ਸਵਾਲ ਬੜਾ ਛੋਟਾ ਕੀਤਾ ਸੀ ਤੁਹਾਨੂੰ ਹਰਨੇਕ ਸਿੰਘ ਜੀ ਨੇ ਸਾਫ਼ ਕਰਤਾ ਇੱਕ ਬੂੰਦ ਸੈਨੀਟਾਈਜ਼ਰ ਨਹੀਂ ਮਾਸਕ ਨਹੀਂ ਵੈਕਸੀਨੇਸ਼ਨ ਨਹੀਂ ਕੁਲਦੀਪ ਧਾਲੀਵਾਲ ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਸਰ ਜਿੰਨੀ ਮਰਜ਼ੀ ਤੁਹਾਡੀ ਵਿਰੋਧਤਾ ਹੋਵੇ ਕੁਲਦੀਪ ਧਾਲੀਵਾਲ ਹੋ ਸਕਦਾ ਕਿ ਸਾਡੇ ਆਮ ਲੋਕਾਂ ਨੂੰ ਇਹ ਜਾਣਕਾਰੀ ਨਾ ਹੋਵੇ ਇਸ ਤੋਂ ਪਹਿਲਾਂ ਜਿਹੜੇ ਅੰਦੋਲਨ ਛਿੜੇ ਆ ਉਹਨਾਂ ਦੇ ਵਿੱਚ ਸਰਕਾਰਾਂ ਨੇ ਉੱਥੇ ਸਭ ਕੁਝ ਪਹੁੰਚਾਇਆ ਤੁਸੀਂ ਇਸ ਤੋਂ ਪਹਿਲਾਂ ਅੰਦੋਲਨ ਦੇਖ ਚੁੱਕੇ ਹੋ ਤੁਸੀਂ ਵੀ ਕਰ ਚੁੱਕੇ ਹੋ ਸਰ ਅੰਦੋਲਨ ਕੁਲਦੀਪ ਧਾਲੀਵਾਲ ਦੇਖੋ ਕਿਵੇਂ ਗੱਲ ਤੁਹਾਡੀ ਬਿਲਕੁਲ ਠੀਕ ਹੈ ਮੈਂ ਸਰਦਾਰ ਹਰਨੇਕ ਸਿੰਘ ਜੀ ਦੀਆਂ ਗੱਲਾਂ ਨਾਲ ਕਿਸੇ ਹੱਦ ਤੱਕ ਸਹਿਮਤ ਹਾਂ ਪਰ ਮੇਰੀ ਗੱਲ ਜਿਹੜੀ ਆਉਂਦੀ ਹੈਗੀ ਉਹ ਇੱਥੇ ਆਉਂਦੀ ਹੈ ਕਿ ਦੋ ਰਾਜ ਸਰਕਾਰਾਂ ਦੀ ਹੱਦ ਤੇ ਅੰਦੋਲਨ ਚੱਲ ਰਿਹਾ ਔਰ ਉਹ ਜਿਹੜੀ ਜਿਵੇਂ ਇਹਨਾਂ ਨੇ ਮੈਨੂੰ ਗੱਲ ਦੱਸੀ ਹੈ ਵਾਕਈ ਮੈਂ ਇੱਕ ਬਹੁਤ ਛੋਟਾ ਕਾਰਜਕਰਤਾ ਹੈ ਅੰਦਰ ਵਰਬਲੀ ਕੀ ਗੱਲਾਂ ਹੋਈਆਂ ਮੈਨੂੰ ਨਹੀਂ ਪਤਾ ਪਰ ਲਿਖਤੀ ਤੌਰ ਤੇ ਕੀ ਹੁੰਦੀਆਂ ਉਹ ਜ਼ਰੂਰ ਪਹੁੰਚਦੀਆਂ ਲਿਖਤੀ ਤੌਰ ਤੇ ਕਦੇ ਵੀ ਕਿਸਾਨ ਯੂਨੀਅਨ ਵੱਲੋਂ ਇਹ ਨਹੀਂ ਕਿਹਾ ਕਿ ਸਾਨੂੰ ਵੈਕਸੀਨੇਸ਼ਨ ਚਾਹੀਦੀ ਹੈ ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ
ਜੰਮੂ ਜਦੋਂ ਵੈਕਸੀਨੇਸ਼ਨ ਲਵਾਉਣ ਗਿਆ ਤਾਂ ਉਹ ਕਹਿੰਦੇ ਜੀ ਦੂਜੀ ਵੀ ਇੱਥੋਂ ਲੱਗੂਗੀ, ਤੁਸੀਂ ਉੱਥੋਂ ਲਵਾ ਲਓ, ਹੋਮ ਟਾਊਨ ਤੋਂ ਚੰਗੇ ਰਹੋ। ਇਹ ਕਈ ਟੈਕਨੀਕਲ ਇਸ਼ੂ ਵੀ ਹੈਗੇ ਇੱਦਾਂ ਦੇ, ਤਾਂ ਉਹਦੇ ਲਈ ਆਪਾਂ ਨੂੰ ਬਕਾਇਦਾ ਇੱਕ ਫਾਰਮੈਟ ਆ, ਉਹਦੇ ਲਈ ਗੱਲ ਕਰਨੀ ਪਊਗੀ, ਉਹ ਤਾਂ ਲਾ ਦੇਣਾ ਸਰਕਾਰ ਨੇ ਤਾਂ, ਪਰ ਉੱਥੇ ਪਹਿਲੇ ਹੀ ਇੱਕ ਮਾਹੌਲ ਇੱਦਾਂ ਦਾ ਬਣਿਆ ਹੋਇਆ। ਨਹੀਂ ਟੈਕਨੀਕਲ ਇਸ਼ੂ ਕੀ ਹੈ, ਇੱਕ ਮਿੰਟ ਤਾਲੀਵਾਲ ਸਾਹਿਬ, ਮੇਰੇ ਤਾਲੀਵਾਲ ਸਾਹਿਬ ਮੇਰੇ ਕੋਲ ਤੁਹਾਡੀ ਆਵਾਜ਼ ਨਹੀਂ ਪਹੁੰਚੀ ਸੀ। ਟੈਕਨੀਕਲ ਇਸ਼ੂ ਕਿਹੜੀ ਗੱਲ ਕਰ ਰਹੇ ਹੋ ਸਰ ਤੁਸੀਂ? ਸਰ ਟੈਕਨੀਕਲ ਇਸ਼ੂ ਮੈਂ ਜਿਹੜੀ ਗੱਲ ਕਰ ਰਿਹਾ ਨਾ, ਵੀ ਜਿਹੜਾ ਜਦੋਂ ਵੈਕਸੀਨੇਸ਼ਨ ਲੱਗਣੀ ਹੈ ਤਾਂ ਉਹਦੇ ਲਈ ਵੈਕਸੀਨੇਸ਼ਨ ਕਿਹੜਾ ਬੰਦਾ ਕਿਹੜੇ ਰਾਜ ਦਾ ਕਿੱਥੇ ਬੈਠਾ, ਉਹ ਸਾਰੇ ਚੀਜ਼ਾਂ ਉਹਨਾਂ ਦਾ ਕੋਲੇ ਡਾਟਾ ਨੋਟ ਹੁੰਦਾ, ਸਰਟੀਫਿਕੇਟ ਬਣਦਾ ਸਾਰੀ ਚੀਜ਼ ਦੇ ਵਿੱਚ, ਔਰ ਕਿਹੜੀ ਸਰਕਾਰ ਲਗਾ ਰਹੀ ਹੈ, ਦਿੱਲੀ ਚ ਸਰਕਾਰ ਲਗਾ ਰਹੀ ਹੈ, ਹਰਿਆਣਾ ਸਰਕਾਰ, ਕਿਉਂਕਿ ਸਟੇਟ ਗਵਰਨਮੈਂਟ ਕੋਲੇ ਆ ਗਏ ਨਾ ਸਾਰੇ ਇਸ਼ੂ ਇਹ। ਮੈਨੂੰ ਤਾਂ ਪਤਾ ਨਹੀਂ ਸਰ, ਮੈਨੂੰ ਲੱਗਦਾ ਸਰ ਤੁਹਾਨੂੰ ਇਸ ਬਾਰੇ ਜਾਣਕਾਰੀ ਨਹੀਂ ਹੈਗੀ। ਮੈਨੂੰ ਲੱਗਦਾ ਤੁਸੀਂ ਆਪਦੀ ਜਾਣਕਾਰੀ ਕਰੈਕਟ ਕਰ ਲਓ ਸਰ। ਮੈਂ ਸਰ ਕਿਤੇ ਵੀ ਹੋਵਾਂ ਕਿਤੇ ਵੀ ਲਵਾ ਸਕਦਾ ਸਰ। ਹਾਂ ਬਾਬ ਜੀ ਬੋਲੋ। ਸਰ ਜਿਹੜਾ ਟੈਕਨੀਕਲ ਇਸ਼ੂ ਦੀ ਗੱਲ ਕਰ ਰਹੇ, ਜਿਹੜਾ ਆਧਾਰ ਕਾਰਡ ਹੈ ਉਹ ਨੈਸ਼ਨਲ ਹੈ, ਉਹ ਸਾਰੇ ਦੇਸ਼ ਲਈ ਇੱਕ ਆਧਾਰ ਕਾਰਡ ਹੈ ਤੇ ਉਹ ਬੜੇ ਆਰਾਮ ਨਾਲ ਟਰੈਕ ਹੋ ਸਕਦਾ। ਸੱਚ ਕੇਪੀ ਜੀ ਇਹ ਹੈ ਕਿ ਸਰਕਾਰਾਂ ਕੋਵਿਡ ਰਿਸਪੌਂਸ ਚ ਫੇਲ ਹੋਈਆਂ ਨੇ, ਕਿਸਾਨ ਅੰਦੋਲਨ ਚੱਲ ਰਿਹਾ ਸੀ, ਤੁਸੀਂ ਠੀਕ ਕਹਿ ਰਹੇ ਹੋ ਕੁਲਦੀਪ ਧਾਲੀਵਾਲ, ਠੀਕ ਕਹਿ ਰਹੇ ਹੋ, ਦਿੱਲੀ ਸਰਕਾਰ ਵੀ ਫੇਲ ਹੋਈ ਹੈ, ਠੀਕ ਕਹਿ ਰਹੇ ਹੋ ਤੁਸੀਂ ਸਰ, ਮੰਨ ਲਈ ਉਹਨਾਂ ਨੇ ਗੱਲ ਨਾ, ਉਹਨਾਂ ਨੇ ਗੱਲ ਮੰਨ ਲਈ ਹੈ, ਮੰਨ ਲਈ ਗੱਲ ਉਹਨਾਂ ਨੇ ਫੇਲ ਹੋਈ ਹੈ ਸਰਕਾਰ, ਮੰਨ ਲਈ ਉਹਨਾਂ ਨੇ ਗੱਲ। ਇੱਕ ਮਿੰਟ ਕੁਲਦੀਪ ਧਾਲੀਵਾਲ ਮੰਨ ਲਈ ਉਹਨਾਂ ਨੇ ਗੱਲ, ਸਰਕਾਰ ਫੇਲ ਹੋਈ ਹੈ ਸਰ, ਆਕਸੀਜਨ ਤੁਸੀਂ ਵੀ ਨਹੀਂ ਦਿੱਤੀ ਸਰ, ਤੁਸੀਂ ਵੀ ਮੰਨ ਲਿਆ ਕਰੋ ਨਾ, ਕਦੇ ਅਦਾਲਤਾਂ ਮਨਾਉਂਦੀਆਂ ਵੀ ਤੁਹਾਨੂੰ ਧਾਲੀਵਾਲ ਸਾਹਿਬ, ਆਪਾਂ ਕਦੇ ਮੰਨਦੇ ਹੀ ਨਹੀਂ ਇਹ ਗੱਲ। ਹਾਂ ਬੋਲੋ ਬਾਬ ਜੀ, ਪਲੀਜ਼ ਧਾਲੀਵਾਲ ਸਾਹਿਬ, ਪਲੀਜ਼ ਧਾਲੀਵਾਲ ਸਾਹਿਬ ਪਲੀਜ਼, ਮੈਂ ਵਾਪਸ ਆਜੂਗਾ ਸਰ, ਧਾਲੀਵਾਲ ਸਾਹਿਬ ਵਾਪਸ ਆਜੂਗਾ। ਹਾਂ ਬਾਬ ਜੀ ਬੋਲੋ। ਸਰ ਮੇਰਾ ਕਹਿਣਾ ਇਹ ਹੈ ਕਿ ਸਰਕਾਰਾਂ ਨੂੰ ਪਤਾ ਸੀਗਾ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਹਰਿਆਣਾ ਸਰਕਾਰ ਹੈ, ਚਾਹੇ ਉਹ ਕੇਂਦਰ ਸਰਕਾਰ ਹੈ, ਕਿ ਐਡਾ ਵੱਡਾ ਅੰਦੋਲਨ ਦਿੱਲੀ ਦੇ ਡੋਰ ਸਟੈਪ ਤੇ ਚੱਲ ਰਿਹਾ। ਉਹਨਾਂ ਨੂੰ ਪਤਾ ਸੀਗਾ ਕਿ ਇੰਨੇ ਲੋਕ ਬੈਠੇ ਹੈ, ਉਹਨਾਂ ਨੂੰ ਇਹ ਵੀ ਪਤਾ ਸੀ ਕੇਂਦਰ ਸਰਕਾਰ ਨੂੰ ਖਾਸ ਤੌਰ ਤੇ ਕਿ ਅਸੀਂ ਇਹਨਾਂ ਨੂੰ ਨੈਗੋਸ਼ੀਏਟ ਨਹੀਂ ਕਰਨਾ, ਅਸੀਂ ਇਹਨਾਂ ਨੂੰ ਲਟਕਾਉਣਾ ਹੈ। ਪਰ ਜਾਨ ਤਾਂ ਜਾਨ ਹੁੰਦੀ ਹੈ, ਵੀ ਜਾਨ ਨੂੰ ਪ੍ਰੋਟੈਕਟ ਕਰਨ ਦੀ ਡਿਊਟੀ ਤਾਂ ਕੇਂਦਰ ਸਰਕਾਰ ਦੀ ਸੀ, 50% ਵੈਕਸੀਨ ਕੇਂਦਰ ਸਰਕਾਰ ਲੈ ਰਹੀ ਹੈ। ਠੀਕ ਗਰੇਵਾਲ ਸਾਹਿਬ, ਗਰੇਵਾਲ ਸਾਹਿਬ ਠੀਕ ਹੈ ਤੁਹਾਡੀ, ਗਰੇਵਾਲ ਸਾਹਿਬ ਸਰ ਤੁਸੀਂ ਕੋਈ ਵੈਕਸੀਨੇਸ਼ਨ ਡਰਾਈਵ ਸ਼ੁਰੂ ਕਰ ਦਿਓ ਉੱਥੇ, ਤੁਹਾਡੀ ਸਰਕਾਰ ਨਹੀਂ ਕਰ ਸਕਦੀ। ਸਰ ਮੈਂ ਬਿਲਕੁਲ ਤੁਹਾਡੇ ਨਾਲ ਮੈਂ ਸਹਿਮਤ ਹਾਂ, ਸਾਡੀ ਮੈਂ ਤੁਹਾਨੂੰ ਇਹੀ ਇਸੇ ਗੱਲ ਤੇ ਆਉਣਾ ਸੀਗਾ, ਜਿਸ ਮੂਵਮੈਂਟ ਤੇ ਦਿੱਲੀ ਦੇ ਵਿੱਚ ਜਿੰਨੇ ਬੁਰੇ ਹਾਲਾਤ ਨੇ, ਸਾਡੀ ਪਾਰਟੀ ਆਲਰੇਡੀ ਇਸ ਤੇ ਮਾਲ ਕਰ ਰਹੀ ਹੈ ਕਿ ਜਿਸ ਮੂਵਮੈਂਟ ਤੇ ਦਿੱਲੀ ਕੋ ਸਾਡੇ ਕੋਲ ਬਹੁਤ ਸ਼ਾਰਟ ਸਪਲਾਈ ਹੈ, ਅਨਫੋਰਚੁਨੇਟਲੀ ਬੜੇ ਬਿਊਰੋਕਰੈਟਿਕ ਝੋਲਮੇਲ ਚ ਇੰਜੈਕਸ਼ਨ ਮਿਲ ਰਹੇ, ਜਦੋਂ ਕੰਪਲੀਟ ਹੁੰਦੀ ਹੈ ਅਸੀਂ ਇੱਧਰ ਨੂੰ ਲਾ ਦਾਂਗੇ, ਇਹ ਸਾਡੀ ਪਾਰਟੀ ਆਲਰੇਡੀ ਮਾਲ ਕਰ ਰਹੀ ਹੈ। ਠੀਕ ਹੈ ਰਾਣਾ ਚਹਿਲ, ਇੱਥੋਂ ਇੰਨੇ ਇੰਨੇ ਕਾਫਲੇ ਜਾ ਰਹੇ ਕਿਸਾਨਾਂ ਦੇ, ਪਹਿਲਾਂ ਵੀ ਮੁੱਦਾ ਉੱਠਿਆ ਸੀਗਾ, ਸਰ ਤੁਸੀਂ ਉਹਨਾਂ ਲਈ ਵੈਕਸੀਨੇਸ਼ਨ ਡਰਾਈਵ ਨਹੀਂ ਸ਼ੁਰੂ ਕਰ ਸਕਦੇ ਰਾਣਾ ਚਹਿਲ? ਤੁਹਾਡੇ ਨੌਲੇਜ ਵਿੱਚ ਜ਼ਿਆਦਾ ਹੋਵੇ, ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਸੀਐਮ ਸਾਹਿਬ ਨੇ ਇਸ ਚੀਜ਼ ਦੇ ਸਪੈਸ਼ਲ ਨੋਟਿਸ ਲਿਆ ਕਿ ਜਿਹੜੇ ਕਿਸੇ ਵੀ ਬਾਰਡਰ ਥਰੂ, ਚਾਹੇ ਮੁਹਾਲੀ ਤੋਂ ਜਾਂਦੇ ਆ ਚਾਹੇ ਇੱਧਰੋਂ ਲੱਗਦੇ ਆ, ਗੱਡੀਆਂ ਦੇ ਵੈਕਸੀਨੇਸ਼ਨ ਡਰਾਈਵ ਸ਼ੁਰੂ ਹੋ ਚੁੱਕੀ ਆ, ਜਿਹੜਾ ਕਿ ਮੁਹਾਲੀ ਸਭ ਤੋਂ ਪਹਿਲਾਂ ਡਿਸਟ੍ਰਿਕਟ ਬਣਿਆ, ਉਹਦੇ ਚ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਚੀਜ਼ ਉੱਪਰ ਸੋਚਿਆ ਜਾਊਗਾ। ਪਰ ਕਹਿਣ ਦਾ ਮਤਲਬ ਇਹ ਆ, ਦੇਖੋ ਆਵਾਮ ਜੀ ਵੀ ਬੜੇ ਸੌਖੀ ਤਰ੍ਹਾਂ ਨਿਕਲ ਗਏ, ਤੇ ਧਾਲੀਵਾਲ ਸਾਹਿਬ ਨੇ ਗੱਲ ਕੀਤਾ ਆਧਾਰ ਕਾਰਡ ਦੀ, ਗੱਲ ਕਰ ਦਿੱਤੀ ਕਿ ਟੈਕਨੀਕਲ ਇਸ਼ੂ ਆ, ਜੇ ਸਾਡੇ ਤੋਂ ਵੋਟ ਕਾਰਡ ਮੰਗਦੇ ਫਿਰ ਜ਼ਰੂਰ ਟੈਕਨੀਕਲ ਇਸ਼ੂ ਹੋਣਾ ਸੀ, ਆਧਾਰ ਕਾਰਡ ਸਾਡਾ ਆਲ ਓਵਰ ਇੰਡੀਆ ਜੇ ਫੋਨ ਦਾ ਕਨੈਕਸ਼ਨ ਲੈਣਾ ਉੱਥੇ ਵੀ ਚੱਲ ਜਾਂਦਾ। ਤੇ ਦੂਸਰੀ ਗੱਲ ਰਹਿ ਗਈ, ਸਰਕਾਰ ਜੇ ਇੰਨੀ ਸੰਜੀਦਾ ਸੀ ਇਸ ਗੱਲ ਨੂੰ ਲੈ ਕੇ, ਜਦੋਂ ਪਤਾ ਸੀ ਵੀ ਕੋਰੋਨਾ ਪੀਰੀਅਡ ਦੇ ਚ ਸਾਰਾ ਕੁਛ ਅੰਦੋਲਨ ਚੱਲ ਰਿਹਾ, ਉਸ ਵੇਲੇ ਉੱਥੇ ਬੈਠੇ ਕਿਸਾਨਾਂ ਨੂੰ ਇਹਨਾਂ ਨੂੰ ਸਾਰਾ ਕੁਛ ਪ੍ਰੋਵਾਈਡ ਕਰਕੇ ਦੇਣਾ ਚਾਹੀਦਾ ਸੀ। ਠੀਕ ਠੀਕ ਠੀਕ, ਚਾਹੇ ਸੈਨੀਟੇਸ਼ਨ ਹੋ ਗਈ, ਚਾਹੇ ਮਾਸਕ ਹੋ ਗਿਆ, ਬਾਕੀ ਜਿਵੇਂ ਖੱਟਰ ਸਾਹਿਬ ਗੱਲ ਕਰੀ ਜਾਂਦੇ ਆ, ਮੇਰੇ ਕਿਸਾਨ ਆਗੂ ਬੈਠੇ ਆ ਇੱਥੇ ਕੁੰਡਲੀ ਬਾਰਡਰ ਦੇ ਉੱਪਰ, ਜਿੰਨੇ ਕਿਸਾਨ ਆ ਉਹਦੇ ਚ ਇੱਕ ਕੋਈ ਕੋਰੋਨਾ ਪੋਜ਼ਿਟਿਵ ਨਹੀਂ ਆਇਆ, ਈਵਨ ਦੋ ਕਿ ਕੁੰਡਲੀ ਪਿੰਡ ਦੇ ਵਿੱਚ ਵੀ ਇੱਕ ਕੇਸ ਨਹੀਂ ਆਇਆ। ਠੀਕ ਠੀਕ, ਸੋ ਕਿਸ ਤਰ੍ਹਾਂ ਕਹਿ ਸਕਦੇ ਕਿ ਕਿਸਾਨ ਇਸ ਚੀਜ਼ ਨੂੰ ਫੈਲਾ ਰਿਹਾ? ਠੀਕ ਹੈ, ਹਾਂ ਹਾਂ ਜੀ ਹਰਨੇਕ ਸਿੰਘ ਜੀ, ਹਰਨੇਕ ਸਿੰਘ ਜੀ ਬੋਲੋ ਬੋਲੋ। ਇਹ ਧਾਲੀਵਾਲ ਸਾਹਿਬ ਕਹਿ ਰਹੇ ਸੀ ਕਿ ਉੱਥੇ ਮਤਲਬ ਜਾ ਕੇ ਲਵਾ ਸਕਦੇ ਨੇ, ਮੈਂ ਬੇਨਤੀ ਕਰਨਾ, ਅਸੀਂ ਟਿਕਰੀ ਬਾਰਡਰ ਤੇ ਬੈਠੇ ਆ, ਤੁਸੀਂ ਅੱਜ ਦਾ ਦਿਨ ਲੈ ਲਓ, ਕੱਲ ਦਾ ਵੀ ਲੈ ਲਓ, ਤੇ ਮੈਨੂੰ ਹਸਪੀਟਲ ਦਾ ਪਤਾ ਦੇ ਦਿਆ ਜੇ ਕਿ ਕਿਹੜੇ ਹਸਪੀਟਲ ਦੇ ਵਿੱਚ ਜਾ ਕੇ
ਅਸੀਂ ਵੈਕਸੀਨ ਲੈ ਸਕਨੇ ਆ। ਮੈਂ ਲਾਈਵ ਹੋ ਕੇ ਉਸ ਹਸਪੀਟਲ ਦੇ ਵਿੱਚ ਚਲਾ ਜਾਵਾਂਗਾ, ਜੇ ਮੈਨੂੰ 5 ਦਿਨ ਵੀ 10 ਦਿਨ ਵੀ ਉੱਥੇ ਲਗਾਤਾਰ ਜਾਣ ਤੇ ਵੀ ਲੱਗ ਗਈ ਵੈਕਸੀਨ ਤੇ ਮੈਂ ਤੁਹਾਡਾ ਧੰਨਵਾਦੀ ਹੋਵਾਂਗਾ। ਇੱਕ ਵੀ ਕੋਈ ਹਸਪੀਟਲ ਦੱਸੋ ਵੀ ਕਿਹੜੇ ਹਸਪੀਟਲ ਚ ਲੱਗ ਰਹੀ ਹੈ, ਜਿਹੜੇ ਉੱਥੋਂ ਦੇ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ 15-15 ਦਿਨ ਹੋ ਗਏ ਧੱਕੇ ਖਾਂਦਿਆਂ ਨੂੰ, ਉਹਨਾਂ ਨੂੰ ਅਜੇ ਤੱਕ ਵੈਕਸੀਨ ਨਹੀਂ ਲੱਗੀ। ਦੂਜੀ ਗੱਲ ਇਹ ਆ, ਮੈਂ ਮੇਰੇ ਕੋਲ ਫਾਰਮੂਲਾ ਹੈ ਆ ਕਰੋਨਾ ਤੋਂ ਬਚਣ ਲਈ। ਜੀ ਨਿਊਜ਼ ਦੇਖਣਾ ਛੱਡ ਦਿਓ, ਆਜ ਤੱਕ ਦੇਖਣਾ ਛੱਡ ਦਿਓ, ਇਹ ਜਿਹੜੇ 5-7 ਚੈਨਲ ਨੇ ਇਹ ਵੇਖਣੇ ਛੱਡ ਦਿਓ, ਤੁਹਾਨੂੰ ਕਰੋਨੇ ਨਾਲ ਮਰਨ ਦੀ ਨੌਬਤ ਨਹੀਂ ਆਵੇਗੀ। ਚਲੋ ਹਰਨੇਕ ਸਿੰਘ ਜੀ, ਹਰਨੇਕ ਸਿੰਘ ਜੀ, ਚਲੋ ਤੁਸੀਂ ਇਹ ਗੱਲ ਕਹਿ ਸਕਦੇ ਹੋ, ਤੁਹਾਡਾ ਤਰਕ ਹੈ ਇਹ ਹਰਨੇਕ ਸਿੰਘ ਜੀ, ਪਰ ਸਵਾਲ ਇਹ ਹੈਗਾ ਕਿ ਕੋਰੋਨਾ ਤੋਂ ਬਚਣਾ ਤਾਂ ਪਊਗਾ ਨਾ ਸਾਨੂੰ ਸਾਰਿਆਂ ਨੂੰ, ਪ੍ਰੀਕੋਸ਼ਨ ਤਾਂ ਲੈਣੇ ਪੈਣੇ ਆ ਹਰਨੇਕ ਸਿੰਘ ਜੀ, ਅਸੀਂ ਉਸ ਤੋਂ ਤਾਂ ਮੁਨਕਰ ਨਹੀਂ ਹੋ ਸਕਦੇ ਨਾ। ਬਿਲਕੁਲ ਜੀ, ਵੇਖੋ ਅਸੀਂ ਇਸ ਗੱਲ ਨੂੰ ਬਿਲਕੁਲ ਨਹੀਂ ਮੁਕਰਦੇ ਕਿ ਬਿਮਾਰੀ ਨਹੀਂ, ਅਸੀਂ ਕਹਿੰਦੇ ਹਾਂ ਬਿਮਾਰੀ ਹੈ ਆ ਪਰ ਮਹਾਮਾਰੀ ਨਹੀਂ। ਤੁਸੀਂ ਜਿਹੜੀ ਅੱਗੇ ਗੱਲ ਕਰਤੀ, ਇਹ ਸਾਡਾ ਅਧਿਕਾਰ ਹੈ ਕਿ ਜਿੰਨਾ ਚਿਰ ਅਸੀਂ ਧਰਨੇ ਤੇ ਬੈਠੇ ਹਾਂ, ਸਾਡਾ ਪਾਣੀ, ਸਾਡੀ ਰੋਟੀ, ਸਾਡਾ ਖਾਣ ਪੀਣ, ਸਾਡੀ ਸਿਹਤ, ਸਾਡਾ ਰਹਿਣ ਸਹਿਣ ਇਹ ਸਰਕਾਰ ਪ੍ਰਬੰਧ ਕਰੇ, ਅਸੀਂ ਸਾਰੇ ਆਪ ਕੀਤੇ ਨੇ। ਜੇ ਇਹਨੂੰ ਬਿਮਾਰੀ ਮਹਾਮਾਰੀ ਕਹਿ ਰਹੇ ਨੇ, ਸਰਕਾਰ ਕਰੇ ਪ੍ਰਬੰਧ, ਪਰ ਸਰਕਾਰ ਨੂੰ ਵੀ ਪਤਾ ਵੀ ਇੱਥੋਂ ਕਰੋਨਾ ਕੋਈ ਨਹੀਂ ਫੈਲਦਾ। ਗੱਲ ਅਸਲ 'ਚ ਆ, ਲੋਕਾਂ ਨੂੰ ਡਰਾ ਕੇ ਦਬਾਅ ਬਣਾ ਕੇ ਇਸ ਸੰਘਰਸ਼ ਨੂੰ ਫੇਲ ਕਰਨਾ ਚਾਹੁੰਦੀ ਹੈ ਸਰਕਾਰ। ਠੀਕ ਹੈ ਕੁਲਦੀਪ ਧਾਲੀਵਾਲ ਸਰ, ਜਦੋਂ ਤੁਸੀਂ ਇਕੱਠ ਕਰਦੇ ਹੋ, ਜੋ ਰੈਲੀਆਂ ਕਰਦੇ ਹੋ, ਜੋ ਧਾਰਮਿਕ ਇਕੱਠ ਹੁੰਦੇ ਆ ਸਰ, ਉਦੋਂ ਸਵਾਲ ਖਤਮ ਹੋ ਜਾਂਦੇ ਇਹ? ਜਿੰਨੇ ਵੀ ਧਾਰਮਿਕ ਇਕੱਠ, ਜਿਹੜੀ ਵੀ ਸਰਕਾਰ ਕਰਦੀ ਹੈ, ਜਿਹੜੀ ਵੀ ਸਰਕਾਰ ਕਰਦੀ ਹੈ ਸਰ, ਸਾਰਿਆਂ ਦਾ ਸਵਾਲ ਹੈ। ਨਹੀਂ ਨਹੀਂ, ਕਿਉਂ ਨੀ ਕਹਿੰਦਾ ਮੈਂ, ਕਿਉਂ ਨੀ ਕਹਿੰਦਾ ਮੈਂ, ਕਹਿ ਰਿਹਾ ਕੁੰਭ ਤੇ ਤੁਸੀਂ ਇਕੱਠ ਕੀਤਾ, ਤੁਹਾਡੇ ਉੱਥੇ ਤਰਵਿੰਦਰ, ਤੁਹਾਡੇ ਲੀਡਰ ਤਰਵਿੰਦਰ ਰਾਵਤ ਅੱਜ ਕੀ ਬਿਆਨ ਦੇ ਰਹੇ, ਸੁਣੋ ਬਿਆਨ ਉਹਨਾਂ ਦਾ। ਜਿਹੜੇ ਹੈਦਰਾਬਾਦ ਦੇ ਵਿੱਚ ਇਕੱਠ ਹੋਏ ਅੱਜ, ਉਹਨਾਂ ਬਾਰੇ ਤੁਹਾਡਾ ਜ਼ਬਾਨ ਕਿਉਂ ਨਹੀਂ ਬੋਲ ਰਹੀ? ਉਹਨਾਂ ਬਾਰੇ ਕਾਂਗਰਸ ਕਿਉਂ ਨਹੀਂ ਬੋਲ ਰਹੀ? ਕਿਹੜੇ ਇਕੱਠ ਦੀ ਗੱਲ ਕਰਦੇ ਹੋ ਧਾਲੀਵਾਲ ਸਾਹਿਬ? ਕਿਹੜੇ ਇਕੱਠ ਦੀ ਗੱਲ ਕਰਦੇ ਹੋ ਧਾਲੀਵਾਲ ਸਾਹਿਬ? ਕਿਹੜੇ ਇਕੱਠ ਦੀ ਗੱਲ ਕਰਦੇ ਹੋ? ਆਏ ਨਹੀਂ, ਔਰ ਉਹਨਾਂ ਤੋਂ ਬਾਅਦ ਵਿਚਾਲੇ ਕੁੰਭ ਦਾ ਮੇਲਾ ਬੰਦ ਕਰ ਦਿੱਤਾ ਗਿਆ। ਹਰ ਵਾਰ ਹਿੰਦੂਆਂ ਦੀ ਆਸਥਾ ਤੇ ਆ ਰਹੇ ਬਾਬ ਜੀ, ਆ ਰਹੇ ਸੈਕਟਰਾਂ ਦਾ, ਕਾਂਗਰਸੀ ਕਾਮਰੇਡਾਂ ਦਾ ਏਜੰਡਾ ਬਣ ਗਿਆ। ਧਾਰਮਿਕ ਏਜੰਡਾ ਤੁਸੀਂ ਲੱਖ ਲੱਖ ਬਣਾਓ ਤੁਸੀਂ ਧਾਲੀਵਾਲ ਸਾਹਿਬ, ਮੈਂ ਸਰ ਕਹਿ ਰਿਹਾ ਕੁੰਭ ਹੋਵੇ, ਈਦ ਹੋਵੇ, ਗੁਰਪੁਰਬ ਹੋਵੇ, ਜੋ ਮਰਜ਼ੀ ਹੋਵੇ ਸਰ, ਜੇ ਤੁਸੀਂ ਉਹਦੇ ਵਿੱਚ ਨਿਯਮਾਂ ਦੀ ਉਲੰਘਣਾ ਕਰਦੇ ਹੋ ਤਾਂ ਤੁਹਾਡੇ ਤੇ ਵੀ ਕੇਸ ਹੋਣਾ ਚਾਹੀਦਾ ਧਾਲੀਵਾਲ ਸਾਹਿਬ। ਮੈਂ ਤਾਂ ਓਪਨਲੀ ਕਹਿ ਰਿਹਾ ਸਰ, ਦੱਸੋ ਸਰ, ਦੱਸੋ ਹੋਰ ਕੀ ਰਹਿ ਗਿਆ ਸਰ? ਤੁਸੀਂ ਇਹਨੂੰ ਧਾਰਮਿਕ ਏਜੰਡਾ ਦੇਣਾ ਚਾਹੁੰਦੇ ਹੋ? ਡਿਬੇਟ ਨੂੰ ਦੇ ਲਓ ਸਰ, ਧਾਲੀਵਾਲ ਸਾਹਿਬ ਦੋ ਧਾਰਮਿਕ ਏਜੰਡਾ, ਇਹਨੂੰ ਦੋ ਧਾਰਮਿਕ ਰੰਗ ਪਾਓ, ਇਹਨੂੰ ਤੁਸੀਂ ਡਿਬੇਟ ਨੂੰ ਪਾਓ। ਮੈਂ ਪਹਿਲਾਂ ਕਿਹਾ ਸੀ, ਤੁਸੀਂ ਗੱਲ ਕਰਦੇ, ਤੁਸੀਂ ਕਹਿੰਦੇ ਜੀ ਸਾਰੇ, ਤੁਸੀਂ ਹੋਲੇ ਮਹੱਲੇ ਤੋਂ ਸ਼ੁਰੂ ਕਰਦੇ ਅੱਜ ਹੈ। ਮੈਂ ਤੁਸੀਂ ਪਹਿਲਾਂ ਸਿੱਧਾ ਕੁੰਭ ਤੇ ਗਏ ਬਈ, ਇਹ ਏਜੰਡਾ ਸਾਡੇ ਦਰਸ਼ਕ ਫੈਸਲਾ ਕਰ ਲੈਣਗੇ, ਉਹ ਦੱਸ ਦੇਣਗੇ ਕਿੰਦਾ ਕਿਹੜਾ ਏਜੰਡਾ ਹੈਗਾ। ਉਹਨਾਂ ਨੂੰ ਪਤਾ ਸਰ, ਉਹਨਾਂ ਨੂੰ ਪਤਾ ਧਾਲੀਵਾਲ ਸਾਹਿਬ, ਤੁਸੀਂ ਜਿੰਨੇ ਮਰਜ਼ੀ ਮੇਰੇ ਤੇ ਏਜੰਡੇ ਪਾ ਲਓ ਸਰ, ਮੈਂ ਤਾਂ ਓਪਨਲੀ ਕਹਿ ਰਿਹਾ ਸਰ, ਹੋਰ ਦੱਸੋ। ਮੈਂ ਓਪਨਲੀ ਕਹਿ ਰਿਹਾ ਧਾਲੀਵਾਲ ਸਾਹਿਬ, ਜਿਹੜਾ ਮਰਜ਼ੀ ਏਜੰਡਾ ਮੇਰੇ ਤੇ ਸੈੱਟ ਕਰ ਲਓ, ਹੋਰ ਦੱਸੋ। ਤੁਸੀਂ ਕਿਸਾਨਾਂ ਤੇ ਵੀ ਖਾਲਿਸਤਾਨ ਦਾ ਏਜੰਡਾ ਪਾਇਆ ਸੀਗਾ, ਤੁਸੀਂ ਕਿਹਾ ਸੀ ਚਾਈਨਾ ਪਾਕਿਸਤਾਨ ਸਪੌਂਸਰ ਹੈ, ਕਿੱਥੇ ਸਾਬਤ ਕਰ ਸਕੇ ਤੁਸੀਂ ਦੱਸੋ? ਬਿੱਟੂ ਨੇ ਕਿਹਾ ਸੀ ਖਾਲਿਸਤਾਨੀ ਹੈ, ਅਸੀਂ ਨਹੀਂ, ਐਮਪੀ ਰਵਨੀਤ ਸਿੰਘ ਬਿੱਟੂ ਦਾ ਬਿਆਨ ਹੈ। ਠੀਕ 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 ਹੈ ਧਾਲੀਵਾਲ ਸਾਹਿਬ, ਖਾਲਿਸਤਾਨੀ ਹੈ ਧਾਲੀਵਾਲ ਸਾਹਿਬ, ਠੀਕ ਧਾਲੀਵਾਲ ਸਾਹਿਬ, ਠੀਕ ਹੈ ਧਾਲੀਵਾਲ ਸਾਹਿਬ, ਮੈਂ ਯਾਦ ਕਰਾਊਂਗਾ ਨਾ ਧਾਲੀ ਸਾਹਿਬ, ਮੈਂ ਯਾਦ ਧਾਲੀਵਾਲ ਸਾਹਿਬ, ਇੱਕ ਮਿੰਟ ਧਾਲੀਵਾਲ ਸਾਹਿਬ, ਮੈਂ ਯਾਦ ਕਰਾਉਣ ਲੱਗੂਗਾ ਨਾ, ਤੇ ਤੁਸੀਂ ਆਪਦੇ ਏਜੰਡੇ ਵਿੱਚ ਸਫਲ ਹੋ ਜਾਓਗੇ।
जे मैं याद करवाने लग्या ना तुसी आपदे एजेंडे में सफल हो जाओगे, मैं तो एजेंडे सफल नहीं होंदा हैगा। यह छोटा ब्रेक लै रहा, ब्रेक तो वापस आऊँगा। यह डिबेट इस तरह जा रही है कि किसानों ने फैलाया करोना, करोना बीमारी है, भयानक बीमारी है, इसका इलाज किन्ना है, क्या इसकी वैक्सीनेशन किमें हो सकती है, सारे सवाल है क्या फाइनल सवालों के विचाले करोना पोलीटिकल वैपन तो नहीं बनाया जा रहा, सवाल यही है। वापस आ रहे किसानों की वजह करके फैल रहे करोना खिलाफ सरकार को एक्शन प्लान की है। हाँ जी अहबाब जी बोलो। केपी जी गल कहनी सी थोनू, मैनू आ सारी गल ते गल समझ आई कि किसान अंदोलन चो सरकार नू डर की है। किसान अंदोलन ट्रूली सैकुलर अंदोलन है जिहदे च हिंदू सिख मुसलमान हर किसान रल के इहनां दी तानाशाही नू चैलेंज कर रहा है। नहीं अहबाब जी, अहबाब जी, अहबाब जी, अहबाब जी, अहबाब जी, अहबाब जी, एक मिनट सर, तुसीं तां उहनां दा एजेंडा फेल करता सर, उहनां दा धार्मिक एजेंडा पाता सी इहनू, नाल मेरे ते वी सवाल करते वी तुसीं सिद्धा हिंदू ते अटैक करदे पए हो, कुंभ दी गल करदे पए हो सर, तुसीं तां एजेंडा फेल करता है बाब जी, इदां थोड़ी चलूगा। मैं केपी जी गल ये कहनी चाहुंदा सीगा कि पहली वारी होया कि मोदी जी नूं चैलेंज मिलिया कि किसानां ने एक इहो जिहा एजेंडा सैट कीता कि जिथे इहनां दी जिहड़ी कम्यूनल राजनीति है उहनूं फेल कीता गया ते लोकां दीआं मंगां दी राजनीति कीती गई है, उहदा नतीजा जिहड़ियां इलैक्शनां होईआं ने उहदे च नज़र आया ते क्योंकि एजेंडा फेल हो रहा है तां इस अंदोलन नूं बदनाम करन लई हर पैंतरा अपनाया जा रहा है, जो कि बहुत बदकिस्मती वाली गल है कि जिहड़ी किसानी दी गल होनी चाहीदी, जिहड़ा किसान हिंदू भी है, सिख भी है, मुसलमान भी है, ईसाई भी है, उहदा नुकसान दी बजाए इहनां नूं इह कि नहीं जी आपां थोड़ा जिहा मोड़ होर दे दईए ते हुण कोविड दी आड़ च सारा काम कीता जा रहा है, जो बहुत शर्मनाक। राणा बजी चल तुसीं इतफाक रखदे हो अहबाब जी नाल? बिल्कुल बिल्कुल केपी साहब, जो बाप जी गल कर रहे हैं बिल्कुल सही गल कर रहे, क्योंकि उत्थे धरने दे विच हरेक तरह के धर्म के लोग, हरेक तरह के जात के लोग आए हैं जिन्होंने कोई आवाज बुलंद की है कि तिने बिल रात। राणा जी वह तो मैनू कह रहे हैं कि मैं हिंदुओं से सवाल चुक रहा है सर, वो कौम नू हिंदुओं नाल जोड़ के देखते पे है, मैं तो यह समझ नहीं आ रही। केपी साहब साडी मंदभागी गल सब तो वड्डी इही है जिहड़ी केंद्र दे विच वजारत बना के भेजी आ, ओह इक तानाशाह ते धर्म नू लै के चलण वाली सरकार लोकां ने बना दित्ती। मैनू मेरे वीर दी गल ते बड़ा दुख भी हो रहा, लोक आए असीं आपदी पार्टी दे विच रह के आपदी पार्टी दे फरखलाफ वी ओह गल करनी है क्योंकि असीं सिस्टम नू बदलण आए पॉलिटिक्स दे विच, ते मैनू बड़ा दुख हो रहा मेरे वीर ते कि इक पग बन के कदे इहनां ने हथ बन के बेनती है कि एक गुरदास मान का गाना कि लख परदेसी होइए आपदा देश नहीं भंडी दा, पंजाब नूं तुसीं ना भंडिया करो, हिंदू ਫਾਸ਼ੀਵਾਦ ਦਾ ਏਜੰਡਾ ਵਰਤ ਕੇ ਸਰਕਾਰ ਚਾਹੀ ਇਹਨਾਂ ਨੇ ਲਿਆਂਦੀ। ਉਹ ਮੈਂ ਕਹਿੰਦਾ ਧਾਲੀਵਾਲ ਸਾਹਿਬ ਕਰੋ ਮਿਹਨਤ, ਉਹੀ ਬਚਾ ਕੇ ਰੱਖ ਲਓ ਆ ਜਿਹੜਾ ਫਾਸ਼ੀਵਾਦ ਏਜੰਡਾ ਤੁਸੀਂ ਲੈ ਕੇ ਸਰਕਾਰ ਬਣਾਈ ਏ, ਉਸ ਫਾਸ਼ੀਵਾਦ ਏਜੰਡੇ ਨੂੰ ਵੀ ਤੁਸੀਂ ਬਚਾ ਕੇ ਨਹੀਂ ਰੱਖ ਸਕੇ। ਉਹ ਤੁਹਾਡੇ ਬਿਹਾਰ ਦੇ ਵਿੱਚ, ਉਹ ਤੁਹਾਡੇ ਯੂਪੀ ਦੇ ਵਿੱਚ ਸਾਡੇ ਹਿੰਦੂ ਭਰਾ ਆਪਦੇ ਧਰਮ ਦੇ ਉਲਟ ਉਹ ਲਾਸ਼ਾਂ ਨੱਪਣ ਲਈ ਮਜਬੂਰ ਨੇ, ਉਹਨਾਂ ਕੋਲ ਸੰਸਕਾਰ ਨਹੀਂ ਪੈਸੇ, ਉਹ ਬਚਾ ਨਹੀਂ ਜੇ ਸਕਦੇ, ਉਹ ਰੱਬ ਦਾ ਵਾਸਤਾ ਮਰਿਆ ਦਾ ਸੰਸਕਾਰ ਤਾਂ ਹੋ ਰਹੇ ਦਿਓ, ਉਹ ਇੰਨੇ ਜੋਗੇ ਤਾਂ ਲੋਕਾਂ ਨੂੰ ਹੋ ਲੈਣ ਦਿਓ ਕਿ ਉਹ ਮਰਿਆ ਦਾ ਸੰਸਕਾਰ ਹੀ ਕਰ ਲੈਣ। ਜਿਹੜਾ ਤੁਸੀਂ ਹਿੰਦੂਆਂ ਦੀ ਆਸਥਾ ਦੀ ਗੱਲ ਕਰਦੇ ਜੇ, ਬੰਗਾਲ ਵਾਲੇ ਇਲੈਕਸ਼ਨਾਂ ਤੋਂ ਪਹਿਲਾਂ ਮੈਂ ਲੰਮਾ ਸਮਾਂ ਬੰਗਾਲ ਦੇ ਵਿੱਚ ਰਹਿ ਕੇ ਆਇਆ, ਮੈਨੂੰ ਨਹੀਂ ਪਤਾ ਜਿਨ੍ਹਾਂ ਦੇ ਘਰੇ ਅਸੀਂ ਰਹੇ ਹਾਂ ਕੋਈ ਉਹ ਮੁਸਲਮਾਨ ਸੀ ਕਿ ਉਹ ਹਿੰਦੂ ਸੀ, ਈਸਾਈ ਸੀ, ਪਤਾ ਨਹੀਂ ਕੀ ਸੀ, ਪਰ ਘਰੇ ਉਹਨਾਂ ਦੇ ਫੋਟੋ ਦੇਵੀਆਂ ਦੀਆਂ, ਦੇਵਤਿਆਂ ਦੀਆਂ ਲੱਗੀਆਂ ਸੀ, ਔਰ ਉਹਨਾਂ ਦਾ ਰਵੱਈਆ ਇਹ ਸੀ, ਉਹ ਕਹਿੰਦੇ ਨੇ ਕਿ ਅਸੀਂ ਕਦੇ ਵੀ ਖਬਰ ਨਹੀਂ ਸੁਣਦੇ ਜਿਹਦੇ ਵਿੱਚ ਮੋਦੀ ਦੀ ਕੋਈ ਵੀ ਸ਼ਕਲ ਵੀ ਦਿਸਦੀ ਹੋਵੇ,
चैनल बदलने के असि इस बंदे की शक्ल देख के नहीं राजी। कुलदीप हालात ने कुलदीप धालीवाल आस्था के नाते हुण की करवाना चाहते हो? कुलदीप धालीवाल शर्म आ रही है सर तुहानू आपदे बयान ते सर कि नहीं आ रही? ਮੈਨੂੰ ਇਹ ਸਾਰੇ ਜਿੰਨੇ ਬੁਲਾਰੇ ਬੈਠੇ ਐਡਾ ਐਡਾ ਝੂਠ ਬੋਲਦੇ ਆ, ਮੈਨੂੰ ਇਹਨਾਂ ਤੇ ਸ਼ਰਮ ਆ ਰਹੀ ਹੈ। ਕਾਲੀ ਦੀਵਾਲੀ ਕਿਹਨੇ ਬਣਾਈ? ਕਾਲਾ ਦੁਸ਼ਹਿਰਾ ਕਿਹਨੇ ਬਣਾਇਆ? ਇਹ ਗੱਲਾਂ ਕਹਿ ਕੇ ਔਰ ਈਦ ਫਿਤਰ ਦੀਆਂ ਉੱਥੇ ਤੁਸੀਂ ਅਵਤਾਰ ਪਾਰਟੀਆਂ ਦਿਓ ਤੇ ਅੱਜ ਮੈਨੂੰ ਕਹਿੰਦੇ ਆ ਉਹ ਸੈਕੂਲਰ ਹੈ। ਯਾਰ ਤੁਸੀਂ ਝੂਠ ਦੇ ਤਾਂ ਤੁਸੀਂ ਪਮਾਨੇ ਮਤਲਬ ਸਮਾਨ ਹੀ ਖੜੇ ਕਰਤੇ, ਕਿਤੇ ਨਾ ਕਿਤੇ ਸ਼ਰਮ ਕਰੋ। ਕੋਈ ਕਾਲੀ ਦੀਵਾਲੀ ਕਾਲੀ ਹੋਲੀ ਧਾਲੀਵਾਲ ਸਾਹਿਬ ਧਾਲੀਵਾਲ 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 ਸਾਹਿਬ ਧਾਲੀਵਾਲ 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 ਸਾਹਿਬ ਧਾਲੀਵਾਲ ਸਾਹਿਬ ਇੱਕ ਮਿੰਟ ਰਾਣਾ ਚਾਲ ਇੱਕ ਮਿੰਟ ਧਾਲੀਵਾਲ ਸਾਹਿਬ ਹਾਈਕੋਰਟ ਨੇ ਫੈਸਲਾ ਦਿੱਤਾ, ਤੁਸੀਂ ਕਦੇ ਸਿੱਖੀ ਦੀ ਗੱਲ ਕੀਤੀ? ਅੱਜ ਤੁਹਾਨੂੰ ਹਿੰਦੁਤਵ ਇੱਕ ਮਿੰਟ ਰਾਣਾ ਚਾਲ ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਇੱਕ ਮਿੰਟ ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਬਹੁਤ ਹੋ ਗਿਆ ਸਰ, ਧਾਲੀਵਾਲ ਸਾਹਿਬ ਬਹੁਤ ਹੋ ਗਿਆ, ਧਾਲੀਵਾਲ ਸਾਹਿਬ ਬਹੁਤ ਹੋ ਗਿਆ ਸਰ, ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਬਹੁਤ ਹੋ ਗਿਆ। ਇੱਕ ਮਿੰਟ ਰਾਣਾ ਚਾਲ ਪਲੀਜ਼, ਇੱਕ ਮਿੰਟ ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਇੱਕ ਮਿੰਟ ਧਾਲੀਵਾਲ ਸਾਹਿਬ ਰਾਣਾ ਚਾਲ ਇੱਕ ਮਿੰਟ ਕੇਂਦਰ ਦੇ ਵਿੱਚ ਕਿਸਾਨਾਂ ਦੀ ਗੱਲ ਰੱਖਦਾ, ਅੱਜ ਕਿਸਾਨਾਂ ਦੀ ਨੌਬਤ ਉੱਥੇ ਤੱਕ ਨਾ ਪਹੁੰਚਦੀ। ਤੁਸੀਂ ਪੰਜਾਬੀ ਮੰਚ ਤੁਹਾਨੂੰ ਤੁਹਾਡਾ ਏਜੰਡਾ ਸੈੱਟ ਕਰਨ ਦਾ ਮੌਕਾ ਨਹੀਂ ਦਊਗਾ ਸਰ। ਪੰਜਾਬ ਦੇ ਵਿੱਚ ਸਰ ਇਹੋ ਜਿਹਾ ਕੋਈ ਏਜੰਡਾ ਨਹੀਂ ਹੈਗਾ। ਹਰਨੇਕ ਸਿੰਘ ਜੀ ਸਰ ਇਸ ਫਿਰਕੂਵਾਦੀ ਸੋਚ ਨੂੰ ਸਰ ਇਸ ਤੋਂ ਕਿਵੇਂ ਬਚਾਓਗੇ ਸਰ ਪੰਜਾਬ ਨੂੰ? ਮੇਰਾ ਸਵਾਲ ਤਾਂ ਇਹ ਸਰ, ਸਮਾਜ ਟੁੱਟ ਗਿਆ ਸਰ, ਉਸ ਤੋਂ ਬਾਅਦ ਅਸੀਂ ਕੀ ਕਰਨਾ? ਇੱਕ ਮਿੰਟ ਧਾਲੀਵਾਲ ਸਾਹਿਬ ਪਲੀਜ਼ ਸਰ, ਧਾਲੀਵਾਲ ਸਾਹਿਬ ਹੁਣ ਨਹੀਂ ਮੈਂ ਬੋਲਣ ਦੂੰਗਾ, ਧਾਲੀਵਾਲ ਸਾਹਿਬ ਨਹੀਂ ਬੋਲਣ ਦੂੰਗਾ ਸਰ, ਧਾਲੀਵਾਲ ਸਾਹਿਬ ਨਹੀਂ ਬੋਲਣ ਦੂੰਗਾ ਸਰ, ਮੈਂ ਪਲੀਜ਼ ਧਾਲੀਵਾਲ ਸਾਹਿਬ ਪਲੀਜ਼ ਧਾਲੀਵਾਲ ਸਾਹਿਬ ਚੁੱਪ ਕਰ ਜਾਓ, ਇਹਨਾਂ ਦਾ ਆਡੀਓ ਮਿਊਟ ਕਰੋ, ਇਹਨਾਂ ਆਡੀਓ ਮਿਊਟ ਕਰੋ, ਧਾਲੀਵਾਲ ਸਾਹਿਬ ਦਾ ਬੰਦ ਕਰੋ ਸਰ, ਜ਼ਹਿਰ ਫੈਲਾ ਰਹੇ ਹੋ ਤੁਸੀਂ, ਜ਼ਹਿਰ ਫੈਲਾ ਰਹੇ ਹੋ, ਜ਼ਹਿਰ ਫੈਲਾ ਰਹੇ ਹੋ ਤੁਸੀਂ। ਹਰਨੇਕ ਸਿੰਘ ਜੀ ਬੋਲੋ, ਕਾਲੀ ਦੀਵਾਲੀ ਕਾਲੀ ਹੋਲੀ ਕਾਲਾ ਦੁਸਹਿਰਾ, ਅਸੀਂ ਪੰਜਾਬੀ ਹਾਂ, ਸਾਡੇ ਇੱਕ ਰਵਾਇਤ ਏ ਕਿ ਜਦੋਂ ਕੋਈ ਘਰ ਦੇ ਵਿੱਚ ਮੌਤ ਹੋਈ ਹੋਵੇ ਉਹਦੇ ਤੋਂ ਬਾਅਦ ਜਿਹੜਾ ਵੀ ਤਿਉਹਾਰ ਆਵੇ ਉਹ ਅਸੀਂ ਨਹੀਂ ਮਨਾਉਂਦੇ, ਮਤਲਬ ਉਹ ਸਾਡੇ ਲਈ ਕਾਲਾ ਹੁੰਦਾ ਹੈ। ਹੁਣ ਸਾਡੇ ਜਦੋਂ ਹਰ ਦਿਨ ਕਿਸਾਨ ਸ਼ਹੀਦ ਹੋ ਰਹੇ ਨੇ, ਕਿਉਂ ਨਾ ਕਾਲੀ ਦੀਵਾਲੀ ਮਨਾਈਏ ਅਸੀਂ, ਕਿਉਂ ਨਾ ਕਾਲੀ ਹੋਲੀ ਮਨਾਈਏ, ਕਿਉਂ ਨਾ ਕਾਲੀ ਲੋਹੜੀ ਮਨਾਈਏ? ਦੂਜੀ ਗੱਲ ਏ, ਧਾਲੀਵਾਲ ਸਾਹਿਬ ਕੰਧ ਤੇ ਲਿਖਿਆ ਪੜ੍ਹ ਲਓ, ਇਹ ਜਿਹੜਾ ਏਜੰਡਾ ਤੁਸੀਂ ਸੈੱਟ ਕਰਨਾ ਚਾਹੁੰਦੇ ਹੋ ਪੰਜਾਬ 'ਚ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਲੋਕਾਂ ਦੀ ਅਕਲ, ਲੋਕਾਂ ਦੀ ਸਮਝ, ਲੋਕਾਂ ਦੀ ਸਿਆਣਪ, ਜਿਹੜੀ ਧਰਮ ਨਿਰਪੱਖਤਾ ਏ, ਇਹਦਾ ਜਿਹੜਾ ਐਸਾ ਛੜਕਾ ਕਰਾਂਗੇ, ਤੁਹਾਡਾ ਲਾਂਬੂ ਲੱਗਣ ਨਹੀਂ ਦਿਆਂਗੇ, ਜਿੱਥੇ ਲਾਇਆ ਉੱਥੇ ਵੀ ਵਜਾ। ਧਾਲੀਵਾਲ ਸਾਹਿਬ ਨੂੰ ਮਿਊਟ ਕਰੋ, ਧਾਲੀਵਾਲ ਸਾਹਿਬ ਨੂੰ ਮਿਊਟ ਕਰੋ, ਧਾਲੀਵਾਲ ਸਾਹਿਬ ਜਿਹੜੀ ਅੱਗ ਪੰਜਾਬ 'ਚ ਲੱਗ ਗਈ ਤੇ ਸੜਨਾ ਤੁਸੀਂ ਵੀ ਏ। ਇਹ ਏਜੰਡਾ ਪੰਜਾਬ 'ਚ ਸੈੱਟ ਕਰਨ ਦੀ ਆਸ ਭੁੱਲ ਜਾਓ। ਠੀਕ ਠੀਕ ਹੈ, ਬਹੁਤ ਧੰਨਵਾਦ ਹਰਨੇਕ ਸਿੰਘ ਜੀ ਤੁਹਾਡਾ, ਧਾਲੀਵਾਲ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ ਸਰ, ਪਰ ਇਹ ਜ਼ਹਿਰ ਵਾਲਾ ਜਿਹੜਾ ਤੁਸੀਂ ਆਪਦੀ ਸੋਚ ਹੈ ਨਾ ਸਰ, ਉਹਨੂੰ ਕਾਬੂ ਰੱਖਿਆ ਕਰੋ ਪਲੀਜ਼। ਇਹ ਮੰਚ ਸਰ ਇਜਾਜ਼ਤ ਨਹੀਂ ਦਿੰਦਾ ਗਾ, ਪੂਰਾ ਪੰਜਾਬ ਇਜਾਜ਼ਤ ਨਹੀਂ ਦਿੰਦਾ ਗਾ। ਬਹੁਤ ਧੰਨਵਾਦ ਰਾਣਾ ਚਾਲ ਤੁਹਾਡਾ, ਮੈਂ ਅਖੀਰ 'ਚ ਵਕਤ ਨਹੀਂ ਦੇ ਸਕਿਆ ਤੁਹਾਨੂੰ। ਅਰਬਾਬ ਸਿੰਘ ਗਰੇਵਾਲ ਤੁਹਾਡਾ ਬਹੁਤ ਧੰਨਵਾਦ। ਦਰਸ਼ਕਾਂ ਤੋਂ ਮੈਂ ਇਸ ਗੱਲ ਦੀ ਮਾਫ਼ੀ ਮੰਗਦਾ ਕਿ
मैं कई बार गुस्सा भी आ जाता जो योजी वंड पाऊ सियासत होंगी है जो योजना एजेंडे सैट करके साढ़े अगे रखे जाते हैं असी वार बार इतें गल करते हैं ये साडा सारिया का एजेंडा होना चाहिए ये ढिड का एजेंडा ये कल किसान का भी एजेंडा नहीं है ये तुहाडा साडा सारिया का एजेंडा है ये धर्म का एजेंडा नहीं है इनू धर्म दियां वंडियां च पा के कुछ सोचां जिहड़ियां उह तुहाडे अगे परोसदियां पईआं उहनां तों बचो मेरे ते इल्जाम लगणगे मैं झल लूँगा पर मैं नहीं चाहुंदा गा ये साडा पंजाब है जां साडा भाईचारा है जां पूरे देश दे विच जिहड़ा समाजिक ताणा बाणा हैगा उस ते कोई आंच आवे जदों कोई उस ते आंच आऊगी फिर मैनूं गुस्सा भी आऊगा तो मैं उसकी आवाज़ बंद भी कर दूंगा जिहड़ा बंदा समाज दे विच पाड़ा पाउण दी कोशिश करदा चाहे वह किसी भी धिर नाल संबंध रखता हो बहुत धन्यवाद।